जस्टिव देख रहे तुसी, मैं केपी सिंह टू द पॉइंट वे तुहाडा सब का स्वागत करता। पंजाब दे विच डेरावाद दे हाथ सियासी निज़ाम बदलने की ताकत बहुत ज़्यादा वधती जा रही है। ये अज का सवाल नहीं, यह सवाल बड़ा पुराना है, पर कि हुण डेरावाद के हाथों ताकत है? ये सवाल इस करके खड़ा होया क्योंकि श्री अकाल तख्त साहब के जथेदार ज्ञानी हरप्रीत सिंह खरा ने बहुत वड्डा बयान दिता। उन्होंने कहा कि डेरे जरिए जी मायले लैन की कोशिश की जा रही है। उन्होंने एस आई टी ते सवाल चुके है ते कहा कि चलान विच राम रहीम का नाम नहीं शामिल किया गया, ये किसी ना किसी वड्डी सियासत का हिस्सा जापता है। तो ये सवाल इस करके वड्डा हो रहा है जो जथेदार साहब ये बयान देंदे है, पर राम रहीम दे नाल होर किहड़ी राजनीति जुड़ी हुई है? ये सारे सवाल अपने आप बहुत वड्डे है ते इन्हां सवालों के जवाब है जिहड़ी पंजाब की पॉलिटिक्स मंगदी पई है। सवाल यह भी होना चाहिए था कि डेरे जरिए डिवीजन पॉलिटिक्स तो नहीं शुरू हो गई? असी सवाल क्यों पूछेंगे कि वोटों लिए डेरा टारगेट? श्री अकाल तख्त साहब जथेदार हरा ने कहा कि पहला सुन लिए। मैं जापदा है कि ये 2022 का जो इलेक्शन है वो माइलेज लैन का जोड़ा है एक तरीका हैगा, क्योंकि वह डेरे का एक वोट बैंक हैगा। उस वोट बैंक के उत्ते सारिया पार्टियां की नज़र हैगी है, तो सारिया पार्टियां उस वोट बैंक नूं कैश करना चाहुंदियां। पर मैं सिखां नूं अपील करना चाहूँगा कि जिहड़ा भी बंदा इन वोट बैंक के लालच के आके इस तरह की घटिया सियासत करता है वह मुखालफत जरूर कर। बिल्कुल जिन्नियां जांचा हुई हैं, सिट बनी हैं, सारा कुछ होया, सब ने ही जिहड़ा है सानू तो सब चो सियासत नज़र आई है, कोई सच तो सानू कि लभ्या नहीं है, दिसया नहीं है। तो एक ही मंदभागी गल है कि चुपचाप जाके जिहड़ा कल उहदा चलान पेश किया जाता तो उहदा ना ही गायब कर दिता जाता सौदे साहब का। फिर जे ना वो शामिल नहीं सी, फिर धारा जी 63 नंबर एफ आई आर है उहदे विच दर्ज होया सी महिंद्रपाल बिट्टू के जिहड़ा बयानां दे आधार दे उत्ते ना जिहड़ा इहदा दर्ज होया सीगा, ते इहनूं चुप चपी ते बाहर कढ़न दा कारण तो दस्या जावे, सैट दसे तां सही कि इहदा ना असीं क्यों कढ़िया बाहर, जनतक करे इस गल नूं कि इह सौदे साध दा नाम जिहड़ा 128 नंबर एफ आई आर दे विचों चलान पेश करदे वक्त बाहर कढ़िया, वह क्यों कढ़िया गया, यह दसना चाहिए सैट नूं। वड्डा सवाल इस डिबेट दे विच असीं पुछांगे, वड्डा सवाल यह पूछा जाएगा पंजाब च डेरावाद तो किहड़ी सियासत वोटां पालदी है? इस सवाल ते चर्चा करांगे, पैनल साडे नाल मौजूद आ, उहनां दा तारुफ कराउंदे आ, तो उस तो बाद डिबेट शुरू करदे आ। मलविंदर सिंह माली पोलिटिकल कमेंटेटर ने, तो माली साहब जिहड़े सिख संस्थावां दे वड्डे अहुदे आ उन्हां नाल बड़ी नेड़ता रही है, ये टोड़ा साहब हरा दे भी बड़े नेड़े रहे हैं, एस जी पी सी की कार्यशैली भी चंगी तरह जानते हैं, श्रोमणी अकाली दल की कार्यशैली भी चंगी तरह जानते हैं, तो पंजाब की सियासत में भी तो डेरावाद में भी चंगी तरह समझ, इस करके माली साहब सद। माली साहब तुहाडा बहुत स्वागत है सर। सदेव सिंह रोपड़ ये कांग्रेस स्पोक्सपर्सन है, तो रोपड़ साहब हर की पार्टी है जी इस वे पंजाब सत्ता सामभती पई है, तो राम रहीम तो पुछगिछ क्यों नहीं हुई? ये सवाल इन्हें वार बार चुकया जा रहा, तो सवाल जोड़े कर रहे उन्होंने भी सवाल होने। सदेव सिंह रोपड़ तुहाडा बहुत स्वागत है। सतेंद्र सिंह गिल श्रोमणी अकाली दल के स्पोक्सपर्सन ने, तो गिल साहब हर की पार्टी ने सवाल है जेडे राम रहीम से उस पद्धर से जाके क्यों नहीं चुके, तो अज जथेदार साहब ने जो सवाल चुके श्रोमणी अकाली दल उनते की कहेगा, ये सारे सवाल होने लाजमी है। राम रहीम के बहाने कितने राजनीति के कोई टारगेट तो नहीं सैट किए जा रहे? ये भी श्रोमणी अकाली दल सवाल पूछा जाएगा। सतेंद्र सिंह गिल तुहाडा बहुत स्वागत है। माली साहब पहला सवाल यह है सर, जथेदार साहब ने बयान दिता सर, जथेदार साहब के बयान के की मायने कढ़े जान? माली साहब जथेदार साहब के बयान के कोई गंभीर अर्थ नहीं निकलते, क्योंकि इस हमाम के विच सारी नंगे हुए हुए ने, चाहे वह अकाल तख्त का सिस्टम होवे, अकाली दल का सिस्टम होवे, श्रोमणी अकाली दल का सिस्टम होवे, कांग्रेस का होवे, तो जे जदों तक तुसीं इह ते सफर ते वो जिहड़ा जुर्म होया तो लेके अज तक निगाह मारदे आ तां लोकां दे सामने गल आउंदी आ कि वोटां दी राजनीति नूं सामने रख के इस मसले नूं निपटिया जा रहा, जिहड़ी इंसाफ दी राजनीति आ उहनूं ताक दे थल्ले रख्या होया। माली साहब तुसीं अपनी गल पूरी कर लियो सर, मेरा सवाल है सर, तुसीं कह रहे हो कि वोटां दी राजनीति नूं अगे रख के इस मसले नाल निपटिया जा रहा, इंसाफ दी राजनीति है जिहड़ी वो पासे कीती जा रही है। माली साहब जिहड़ा जथेदार साहब का बयान है वो किते वो वोट पॉलिटिक्स तो नहीं है, जिहड़ा वोट पॉलिटिक्स से उन्होंने बयान दिता, किते वो डिवीजन पॉलिटिक्स तो नहीं हैगी? माली साहब जो जथेदार सरसे वाले साहब नूं उन्होंने वेलिया च माफ कर सकते हैं,
माफ करने का कोई कारण नहीं, मुड़ के ओह हुक्मनामा वापस लेने का कोई कारण नहीं, जो किसी को जवाब नहीं, जो घंटी खड़कती है जो तुम सारे बोलना हूँ कि वही घटना हुई है। प्रधानमंत्री ने एक गोविंद रामायण की नाम की किताब जारी की है, तो सारे चुप क्यों ने जी, अकाल तख्त का जथेदार वो बारे चुप क्यों आ, जिहड़ी गल हुण पता लगता क्योंकि कांग्रेस की सरकार आ तां इस गल नूं वारिया जा रहा। 2015 का जिहड़ा केस सी जिहड़ा सलारकपुरे वाला केस सी वह किहड़ी सरकार ने वापस लिया सी जी, वह अकाली दल की सरकार सी ना, उदों भी वोटां सी, वोटां तों इहनां पहलां वापस लिया सी। तो इस करके इंसाफ की राजनीति नूं इहनां ने तिलांजली दित्ती होई आ, वोटां दी राजनीति खेडदे ने, हर एक मसले बारे क्लीयर ने, जिथे इहने रुक जा उत्थे रुक गया, मौल बंब कांड नूं जिथे रोकिया होया रोकता, जो बाबे दी पुछगिछ करनी सी रोकिया होया सी रोकता, जो प्रैशर पैंदा उन्ना क अगे तुर पैंदे ने, उन्ना क पिछे हट जांदे ने। नहीं जहेदर साहब के बयान तुसी इंडिविजुअल कैपैसिटी विच क्यों नहीं देखते पे माली साहब, तुसी ये क्यों कह रहे हो बयान जिहड़ा दबाना सी दबाता, ये क्यों शब्द वरतते पे तुसी? पहली गल तो है भी जथेदार साहब की इंडिविजुअल कपैसिटी कोई नहीं होंगी, तीजी हैसियत कोई नहीं होंगी, वह अकाल तख्त के जथेदार ने, जेडे अकाल तख्त को सर्वोच्च मनिया गया साडे सिद्धांतक के अमल के तौर पर। दूजी गल क्योंकि उस संस्था उत्ते जिहड़ी उन्होंने कंट्रोल करती है, वह एक सियासी दल का कब्जा, पिछले समय से जदों जथेदार कहते ने सानू चंडीगढ़ कोठी च तलब किया गया सी, फिर सारा दिन किमें मोबाइल से कदे कीमे का फोन आ गया, कदे सुखबीर का फोन आ गया, अजे हुक्मनामा वापस हो गई, तो हूँ आपको हर एक गल की कले कले खातर आप टाइमलाइन तो लाई नहीं हुई जो सबूत देिए, जो सारी फंक्शनिंग सारी कारगुजारी सामने आ गई साडे, उही जथेदार एक वेले कहिंदा इह जिहड़ा किसान मोर्चा इह सिखां दी धार्मिक मर्यादा का मोर्चा नहीं, एक सानू दखल देण का कोई मतलब नहीं, एक मौके फिर बोलता भी लाल झंडिया लाल किले झंडा चढ़ा के कोई गुनाह नहीं किया मुंडिया ने जी, एक किसान लीडरशिप है जी इन्हें उन्होंने वाह नहीं फड़ी। जथेदार के तीजे दिन बयान एक दूजे के विरोधी होंगे ने, एक तारता एक सारता दिखाओ कितने है जी। तुसी जथेदार साहब के इस बयान को पोलीटिकल मोटिवेटेड बयान मानते हो माली साहब? बिल्कुल बिल्कुल, चोणां नूं प्रतक सामने रख के बयान दिता गया, निशाना सरकार नूं कांग्रेस नूं बनाया गया, बरी करते पे हो राम रहीम दे मामले च? बिल्कुल नहीं, मैं तो पहला शुरू ही कहा जी, हुण तक तो जांच का की बने, मैं कहने सारे हमामत नंगे ने, वोटां दी राजनीति खेडदे ने, इंसाफ दी राजनीति नूं तलांजली दित्ती होई आ। माली साहब इन्दे ते सारिया धिर बोलणगियां, माली साहब मैं इन्हां कोल बाद जाऊँगा सर, अज तुहानूं वक्त दे रहा मैं, माली साहब इन्दे सारिया धिर बोलणगियां सर, आम आदमी पार्टी की बोलूगी, बीजेपी की बोलूगी, अज सर उन्हां नूं किसे नूं नहीं आपां सद्दिया इत्थे, अज अज इन्हां नूं पहलां सवाल करना, उस तो बाद उन्हां नूं वी करूँगा। माली साहब देखो जी, आम आदमी पार्टी ने उही कहना भी देखो जी दोनों रले हुए ने, असीं तां पहलां भी कहने आ इह सारे आक्स दे विच रले हुए ने, भारतीय जनता पार्टी ने कहनी है कानून अब दा राह देख रहा जी, क्योंकि भारतीय जनता पार्टी की सरकार है ना जिन्हें पुछ गिछ होने नहीं दी, जो कमल विजय प्रताप की टीम उत्थे गई थी, मुड़ के वह हमले ठप करता, जो इंटरस्टेट मसला जाता उहदे विच केंद्र दा सीधा हाथ आउंदा, इस करके भारतीय जनता पार्टी कहू कानून अपने अनुसार अपना राह अख्तियार कर रहा जी। ये सारिया ने डेरे तो वोटा हासिल करनिया, माली साहब इस गल ना तुसी सहमति रखते हो सारिया ने करनी है? इन्हां ने सारा कुछ करके देख लिया, ये इन्हां दी जिहड़ी है नीति आ, इहदे नाल इन्हां नूं रगड़ा भी लगता रहा, इन्हां नूं फायदा भी मिलता रहा, ते अज हालत यह आ, ये जरूरी नहीं भी इस गल दा कांग्रेस नूं फायदा मिल जाए, ये जरूरी नहीं कि इहदी आलोचना करन करके अकालियां नूं फायदा मिल जाए, क्योंकि लोगों ने देख लिया कि ये सारे एको थाली दे चट्टे वट्टे ने। नहीं अकाली हुण डेरे तो दूर जा रहे हैं कि दूर जाने का सुनेहा ला रहे हैं, ये थोड़ा समझा दो सर, फिर ब्रेक लैनी है मैं। अकाल तख्त के जथेदार ने कहा ना जी, वो कह देंगे जी ठीक है, वो कह सकते हैं राशि पार्टी के तौर पर फिर संपर्क अपना उन्होंने साथ लेंगे, इन्हों को किन्नी चीज आ ज
ਜਦੋਂ ਕਦੋਂ ਮੁਕਰਨਾ ਸਾਡਾ ਸ਼੍ਰੋਮਣੀ ਕਮੇਟੀ ਨਾਲ ਕੋਈ ਸੰਬੰਧ ਨਹੀਂ, ਜਦੋਂ ਉਹਦਾ ਲਾਹਾ ਲੈਣਾ ਉਦੋਂ ਕਹਿੰਦੇ ਨੇ ਸਾਡੀ ਉਹ ਸੰਸਥਾ। ਚਲੋ ਇਸ ਕਰਕੇ ਇਹਨਾਂ ਦੇ ਤਾਂ ਮਤਲਬ ਤੁਸੀਂ ਪਤਾ ਨਹੀਂ ਇਹ ਕਿਹੜੇ ਮੌਕੇ ਕਿਹੜੇ ਬਿਆਨ ਨੂੰ ਕਿਵੇਂ ਲੈ ਲੈਣ। चलो मैं एक छोटा जहा ब्रेक लवान, ब्रेक तो वापस आऊँगा, पोलीटिकल पार्टियों में इनवॉल्व करांगे कि वोटों लिए डेरा टारगेट है। पंजाब में डेरावाद बहुत वड्डा मुद्दा रहा हमेशा, तो इस डेरावाद के जरिए कितने डिवीजन पॉलिटिक्स तो नहीं की जा रही कि जिहड़ियां सिखां नूं अपील की है जथेदार साहब ने, उस अपील के की मतलब है, वह भी समझने की जरूरत है कि है। वापस आ रहे हैं, पंजाब डेरावाद तो कौन सी सियासत वोटां पालदी है? सदस्य रोपड़, कांग्रेस इस बयान का वेलकम कर दी जथेदार साहब ने जो किया? देखो गल एक है कि भी जी भी मैं एज सिख जमया कि एज सिख मैं उस फिर धर्म के विश्वास रखता, उसके वास्ते मैं जो अकाल तख्त साहब का अकाल तख्त अकाल साहब के जथेदार को सर्व उच्च मानता। पर गल एक है भी अकाल तख्त साहब के जथेदार को बिल्कुल कौम नूं सेध देनी चाहिए है, कौम नूं सेध देने वाली गल्लां करनियां चाहिए है, और कौम नूं असी किवें आपदी फिलोसफी दे नाल जोड़ना है उहनूं जिहड़ी हैगा उह करना चाहिए है। पर कुछ पिछले समयां दे विच माली साहब बड़ी तफसील च गल्लां दस के गए ने, हुण मैं उहनां गल्लां नूं रिपीट करना चंगी गल नहीं है, पर तुसीं आपां पिछे देखिए कुछ दिन पहलां एक बयान आउंदा है अकाल तख्त दे जथेदार साहब दा भी देखो सिखां नूं जोड़ा हैगा एक सिखां दी पार्टी दे नाल जुड़ना चाहिए, वह भी एक इशारा करता सी भी ये तुसीं भी समझदे हो मैं भी समझदा भी किधर नूं इशारा करता सी उस गल दा। सर मैनूं समझ नहीं आ रही, रोपड़ साहब मैनूं थोड़ा समझा दो सर, एक उह सिखां नूं जिहड़ी अपील करदे पए आ उह अपील दा मतलब की है? तुहाडे तों दूर हो जाण सिर्फ यही मतलब आउंदा? उहदा मतलब ते है ना, उहदा मतलब ते है कि जिहड़ा बंदा वोट बैंक दे लालच च आ के घटिया सियासत करदा उहदी मुखालफत करो, उहनां दा कहिण दा मतलब ते है चाहे वह अकाली दल करता चाहे वह कांग्रेस करता, असं इस तरीके नहीं सोच सकते, सिर्फ यही सोचिए कि श्रोमणी अकाली दल फायदा ते बाकी नुकसान। नहीं तुसी मेरी ज्यादा कंप्लीट हो लेना तो बोलो बोलो सर, जो उन्होंने सिखा जो सिखा उन्होंने कहा भी सिख पार्टी दे नाल, सिख पार्टी कौन है? कांग्रेस एक सैकुलर पार्टी है, जेड़े आपदे आप नूं क्लेम अज तक पंथ दी पंथक पार्टी कहते रहे हैं, फायदा तो उसे मिलेगा ना, जो पिछला उन्होंने बयान सीगा उहदा बयान कांग्रेस नूं मिलने वाला नहीं है, उस तो अगली कड़ी दे विच बयान यह आ जाता क्योंकि वह जिहड़ा पिछले पाप किए हुए ने अकाली दल ने उन्होंने धोने की कोशिश की जा रही है, उन्होंने सलावतपुरे दे विच जो जो होया वह उहदी एफ आई आर वापस ली पिछली सरकार ने, उदों सौदा साध नूं बख्शिया गया, उदों माफी दवाई गई अकाल तख्त साहब ते जथेदार ते जिहड़े पंच सिंह साहिबान बुला के वह पिछले उस समयां दे विच होया, और वह किवें होया की होया वह माली साहब तुहानूं दस चुके ने, मैं उन्होंने रिपीट करने की कोई जरूरत नहीं समझता। और तीजी गल जो पिछले समयां दे विच होया और उहदे विच उहनूं धोण वास्ते ये जिहड़ियां सारियां गल्लां इस किस्म दियां कीतियां जा रही ने। ठीक ठीक है रोपड़ साहब, एस आई टी दे विचों डेरा मुखी का नाम कढ दिता गया, यह भी इल्जाम है तुहाडे ते? देखो मैं कहना जी इल्जाम ला सकते ने बड़े, असीं तां उहनां दी एज संस्था तां मैं उहनां दी बहुत इज्जत करदा, पर गल एक है एस आई टी ने शायद तुसीं टोटल जिहड़ा हैगा चलान नहीं पढ़िया, जिहड़ा संदीप ब्रेटा है जिहड़े कि उस टाइम उपरले केडर दे बंदे सीगे जिहड़े कि राम रहीम दे इंटरनल जिहड़ा उह सी उहदा एफ आई आर दे विच नाम है, उह हजे अरैसट नहीं होया, उहदी इनवैसटीगेशन होनी है, उस तों बाद चलान फिर पेश होना है, और एक होर जिहड़ा साथी है जिहदा मैं नाम मेरे इस वेले ख्याल च नहीं, उह वी जिहड़ा हैगा भगौड़ा है अपने जोर चा। पर दूजी गल तुहानू भी एक गल दा पता है भी जिहड़ा डेरे दा हेडक्वार्टर सी ओ हरियाणे दे विच है, सरसे दे विच है, साडी नजर च जदों भी है जिथे भी है असी पहला भी कोशिश कीती है, हुण पूरी तरद्दद दे नाल पुलिस साडी लगी हुई है, और अरैसट भी होणगे, उहनां दी इनवैसटीगेशन भी होगी, उदों बाद जिस उस इनवैसटीगेशन तों जिधर नूं तार जाऊगी किड्डा वड्डा मर्जी बंदा होवे उह भी अरैसट होऊगा। ठीक है सतिंदर सिंह गिल, जथेदार साहब ने जिहड़ा बयान दित्ता है उहदे नाल अकाली दल आपदे आप नूं घिरिया महसूस कर रहा है जां सहज महसूस कर रहा है? गिल साहब केपी जी
अकाल तख्त साहब सिखां दा सब तो उत्तम ते बहुत पवित्र स्थान है। सारी सिख कौम नतमस्तक हुंदी है। माली जी ने जिहड़े शब्द वरते मैनूं निजी तौर ते नहीं अच्छे लगे, हालांकि मैं उम्र च छोटा ते मैं माफ़ी मंग के ही अपने शब्द अगे रखदा भी जिस हिसाब नाल इन्हां ने अकाल तख्त साहब दे जथेदार नूं हैसीयत किया जाता किया। देखो तुहाडी किसी ना निजी तौर पर लाइकिंग डिसलाइकिंग हो सकती है, पर जे तुसी उस संस्था जिस नतमस्तक आपां उस जिवें कहिंदे ना कुर्सी नूं हुंदे आ आदमी नूं नहीं हुंदे। अकाल तख्त साहब दे जथेदार दी जिहड़ी पोजिशन है उहनूं नतमस्तक हुंदे आ आपां, ਹੁਣ ਉਹਨੂੰ ਤੁਸੀਂ ਪੋਲੀਟੀਕਲ ਸ਼੍ਰੋਮਣੀ ਅਕਾਲੀ ਦਲ ਨਾਲ ਲਿੰਕਅਪ ਕਰਨਾ ਇਹ ਸ਼ੁਰੂ ਤੋਂ ਆਉਂਦਾ ਜਾਂਦਾ, ਇਹਦਾ ਜਵਾਬ ਮੈਂ ਕੀ ਦੇਣਾ ਤੁਹਾਨੂੰ, ਮੈਂ ਠੀਕ ਨਹੀਂ ਸਮਝਦਾ। ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਉਹਦੇ 'ਚ ਉਹਨਾਂ ਨੇ ਸਪਸ਼ਟ ਕਿਹਾ ਉਹਨਾਂ ਨੇ ਕਿਸੇ ਪੋਲੀਟੀਕਲ ਪਾਰਟੀ ਦਾ ਨਾਮ ਨਹੀਂ ਲਿਆ, ਉਹਨਾਂ ਨੇ ਸਿੱਖਾਂ ਨੂੰ ਸੁਚੇਤ ਰਹਿਣ ਲਈ ਕਿਹਾ ਤੇ ਸਿੱਟ ਤੇ ਸਵਾਲ ਚੁੱਕੇ ਆ, ਸਰਕਾਰ ਨੂੰ ਉਹਦਾ ਜਵਾਬ ਦੇਣਾ ਚਾਹੀਦਾ। ਨਹੀਂ ਗਿੱਲ ਸਾਹਿਬ ਮੈਂ ਇੱਕ ਪੁੱਛਿਆ ਸੀਗਾ ਤੁਹਾਨੂੰ, ਰਾਹਤ ਨਜ਼ਰ ਆ ਰਹੀ ਹੈ, ਚਲੋ ਠੀਕ ਆ ਤੁਸੀਂ ਉਸਦਾ ਜਵਾਬ ਆਪਦੇ ਤਰੀਕੇ ਨਾਲ ਦਿੱਤਾ। ਗਿੱਲ ਸਾਹਿਬ ਮੇਰਾ ਸਵਾਲ, ਉਹਨਾਂ ਨੇ ਕਿਹਾ ਕਿ ਡੇਰੇ ਦੇ ਵੋਟ ਬੈਂਕ 'ਤੇ ਸਾਰੀਆਂ ਪਾਰਟੀਆਂ ਨਜ਼ਰਾਂ ਰਹਿੰਦੀਆਂ, ਇਹਦਾ ਮਤਲਬ ਉਹਨਾਂ ਨੇ ਅਕਾਲੀ ਦਲ ਨੂੰ ਵੀ ਕਿਹਾ ਵੀ ਤੁਹਾਡੀ ਵੀ ਨਜ਼ਰ ਰਹਿੰਦੀ ਆ ਡੇਰੇ ਦੇ ਵੋਟ ਬੈਂਕ 'ਤੇ, ਤੁਸੀਂ ਇਹ ਮੰਨਦੇ ਹੋ ਜਾਂ ਨਹੀਂ ਮੰਨਦੇ ਸਰ? ਨਹੀਂ ਦੇਖੋ ਮੈਂ ਜਿਹੜੀ ਗੱਲ ਕੀਤੀ ਹੈ ਨਾ, ਜੇ ਕਟਹਿਰੇ 'ਚ ਖੜਾ ਕੀਤਾ ਜਾਏ ਤੇ ਉਹਦੇ ਵਿਊ ਪੁਆਇੰਟ ਨਾਲ ਸਾਰੀਆਂ ਪਾਰਟੀਆਂ ਕਟਹਿਰੇ 'ਚ ਖੜੇ ਹੋ ਜਾਂਦੀਆਂ, ਤੇ ਜੇ ਤੁਸੀਂ ਨਹੀਂ ਕਿਸੇ ਨੂੰ, ਜੇ ਸਾਨੂੰ ਇਕੱਲਿਆਂ ਨੂੰ ਕਟਹਿਰੇ 'ਚ ਰੱਖਣਾ ਤੇ ਫਿਰ ਬਾਕੀ ਵੀ ਆਉਣਗੇ, ਜੇ ਸਾਨੂੰ ਨਹੀਂ ਰੱਖਣਾ ਤੇ ਬਾਕੀ ਵੀ ਨਹੀਂ ਆਉਣਗੇ। ਵੋਟਾਂ ਦੀ ਰਾਜਨੀਤੀ ਆ, ਸਹੀ ਗੱਲ ਹੈ, ਕੋਈ ਕਿਉਂਕਿ ਵੋਟ ਓਬਵੀਅਸਲੀ ਜਿਹੜੀ ਪੋਲੀਟੀਕਲ ਪਾਰਟੀਜ਼ ਹੁੰਦੀਆਂ ਵੋਟਾਂ ਨਾਲ ਹੀ ਚੋਣ ਹੋਣੀ ਆ ਉਹਨਾਂ ਦੀਆਂ। ਤੇ ਜਿਹੜੇ ਆਪਾਂ ਥੋੜਾ ਕਲੀਅਰ ਕਰਦੇ ਜਾਈਏ, ਗਿੱਲ ਸਾਹਿਬ ਜਥੇਦਾਰ ਸਾਹਿਬ ਨੇ ਕਿਹਾ ਡੇਰੇ ਦੀਆਂ ਵੋਟਾਂ 'ਤੇ ਸਾਰਿਆਂ ਨਜ਼ਰਾਂ ਰਹਿੰਦੀਆਂ, ਤੁਸੀਂ ਕਿਹਾ ਵੀ ਸਾਰੀਆਂ ਕਟਹਿਰੇ 'ਚ ਅਸੀਂ ਇਕੱਲੇ ਥੋੜੀ ਹਾਂ। ਗਿੱਲ ਸਾਹਿਬ ਮੇਰਾ ਸਵਾਲ ਇਹ ਹੈ, ਹੁਣ ਡੇਰੇ ਦੀਆਂ ਵੋਟਾਂ 'ਤੇ ਤੁਹਾਡੀ ਨਜ਼ਰ ਹੈ ਜਾਂ ਨਹੀਂ ਗਿੱਲ ਸਾਹਿਬ, ਜਾਂ ਹਜੇ ਸੋਚਣਾ ਵਿਚਾਰ ਕਰਨਾ? ਨਹੀਂ ਵੇਖੋ, ਸਾਡੇ ਪਾਰਟੀ ਪ੍ਰੈਜ਼ੀਡੈਂਟ ਨੇ ਵੀ ਕਿਹਾ ਤੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਵੀ ਕਿਹਾ ਵੀ ਜਿਹੜਾ ਡੇਰੇ ਨਾਲ ਸੰਬੰਧ ਰੱਖਦਾ ਉਹਦੇ ਨਾਲ ਤੁਸੀਂ ਕੋਈ ਵਾਸਤਾ ਨਹੀਂ ਰੱਖਣਾ। ਫਿਰ ਡੇਰੇ ਦੀਆਂ ਵੋਟਾਂ ਇਸ ਵਾਰ ਨਹੀਂ ਚਾਹੀਦੀਆਂ? ਨਹੀਂ, ਸਾਡਾ ਕੋਈ ਵਾਸਤਾ ਨਹੀਂ। ਮਾਲੀ ਸਾਹਿਬ, ਜਿਹੜੇ ਸਵਾਲ ਤੁਸੀਂ ਅਕਾਲੀ ਦਲ 'ਤੇ ਖੜ੍ਹੇ ਕੀਤੇ ਆ ਜਾਂ ਕਾਂਗਰਸ 'ਤੇ ਖੜ੍ਹੇ ਕੀਤੇ ਆ, ਉਹ ਆਪਦੇ ਆਪ ਨੂੰ ਨਾ ਤਾਂ ਘਿਰਿਆ ਮਹਿਸੂਸ ਕਰ ਪਾ ਰਹੇ ਆ, ਨਾ ਰਾਹਤ 'ਚ ਮਹਿਸੂਸ ਕਰ ਪਾ ਰਹੇ ਆ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸਰ, ਜਵਾਬ ਕੀ ਦਿੱਤਾ ਜਾਵੇ? ਮਾਲੀ ਸਾਹਿਬ ਦੇਖੋ ਜੀ, ਸਿਧਾਂਤਕ ਤੌਰ ਤੇ ਜੋ ਗਿੱਲ ਸਾਹਿਬ ਗੱਲ ਕਰਦੇ ਨੇ ਉਹ ਠੀਕ ਆ, ਉਹ ਸਰਵਉੱਚ ਨੇ, ਮਾਨ ਸਨਮਾਨ ਦੇ ਯੋਗ ਨੇ, ਪਰ ਉਹਨਾਂ ਨੂੰ ਉਸ ਲੈਵਲ ਦਾ ਆਪਦਾ ਕਿਰਦਾਰ ਤੇ ਵਿਹਾਰ ਵੀ ਅਪਣਾਉਣਾ ਪਊਗਾ ਜੀ। ਮੈਂ ਤਾਂ ਇਹ ਵੀ ਵੇਖਿਆ ਜਦੋਂ ਅਕਾਲ ਤਖ਼ਤ ਦੇ ਜਥੇਦਾਰ ਨੇ ਕਿਹਾ ਸੀ ਖਾਲਸਾ ਸਾਜਨਾ ਦਿਵਸ ਆ ਰਿਹਾ, ਕਿਸੇ ਨੇ ਇੱਕ ਦੂਜੇ ਨਾਲ ਲੜਨਾ ਨਹੀਂ, ਰਲ ਕੇ ਮਨਾਓ, ਤੇ ਉਹਨਾਂ ਦਿਨਾਂ 'ਚ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਲਾਹਤਾ ਸੀ ਤੇ ਅਕਾਲ ਤਖ਼ਤ ਦਾ ਜਥੇਦਾਰ ਵੀ ਲਾਹਤਾ ਸੀ। ਹੁਣ ਇੰਨੀਆਂ ਗੱਲਾਂ ਜੋ ਇਤਿਹਾਸ ਨੇ ਤੁਹਾਡੇ ਸਾਹਮਣੇ ਰੱਖਤੀਆਂ, ਜਥੇਦਾਰਾਂ ਨੇ ਖੁਦ ਰੱਖਤੀਆਂ ਵੀ ਸਾਨੂੰ ਤਲਬ ਕੀਤਾ, ਸਾਡੇ ਤੇ ਦਬਾਅ ਪਾਇਆ ਸੌਦਾ ਸਾਹਿਬ ਨੂੰ ਮਾਫ ਕਰਾਉਣ ਦਾ, ਇਹਦਾ ਮਤਲਬ ਅਸੀਂ ਸਵਾਲ ਹੀ ਨਹੀਂ ਕਰ ਸਕਦੇ? ਜਦੋਂ ਇਹ ਤਾਂ ਸਾਨੂੰ ਗੁਰੂ ਨੇ ਹੁਕਮ ਦਿੱਤਾ, ਰੋਸ ਨਾ ਕੀਜੇ ਉੱਤਰ ਦੀਜੇ, ਕੋਈ ਕੋਈ ਸੰਸਥਾ ਸਵਾਲ ਤੋਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੋਈ ਇਹੋ ਜਿਹੀ ਸੰਸਥਾ ਨਹੀਂ ਜਿਹਦੇ ਬਾਰੇ ਸਵਾਲ ਨਹੀਂ ਕੀਤਾ ਜਾ ਸਕਦਾ, ਜਿਹਨੂੰ ਸਵਾਲ ਨਹੀਂ ਪੁੱਛਿਆ ਜਾ ਸਕਦਾ, ਜਾਂ ਜਿਹਦੇ ਉਹਨਾਂ ਦਾ ਇਤਰਾਜ਼ ਇਹ ਸੀਗਾ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਨਾਲ ਕੋਈ ਜੋੜਦੇ ਹੋ, ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਆਪਦੀ ਸਰਵਉੱਚਤਾ, ਆਪਦਾ ਇੱਕ ਸਥਾਨ ਹੈ, ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਨਾਲ ਕੋਈ ਜੋੜਦੇ ਹੋ, ਉਹਨਾਂ ਦਾ ਸਵਾਲ ਇਹ ਹੈ ਮਾਲੀ ਸਾਹਿਬ? ਮੇਰਾ ਇਹੀ ਸਵਾਲ ਆ ਜੀ, ਮੈਂ ਕਹਿੰਦਾ ਸ਼੍ਰੋਮਣੀ ਅਕਾਲੀ ਦਲ ਦੇ ਤੁਸੀਂ ਆਪਦੇ ਬਿਆਨ ਚੱਕ ਕੇ ਦੇਖ ਲਓ, ਇਹ ਜੇ ਸੱਚੇ ਨੇ ਤਾਂ ਅੱਜ ਤੱਕ ਪ੍ਰਕਾਸ਼ ਸਿੰਘ ਬਾਦਲ ਨੇ ਕਿਉਂ ਨੀ ਉਸ ਗੱਲ ਨੂੰ ਨਾ ਕੀਤੀ ਵੀ ਹਾਂ ਜੀ ਮੈਂ ਤਲਬ ਕੀਤੇ ਸੀ ਤੇ ਅਸੀਂ ਕਿਹਾ ਸੀ ਵੀ ਮਾਫ਼ ਕਰੋ? ਪ੍ਰਗਟ ਸਿੰਘ ਨੇ ਕਿਹਾ ਵੀ ਜਦੋਂ ਮੀਟਿੰਗ ਦੇ ਵਿੱਚ ਟੀਮਾਂ ਤੇ ਸੁਖਵੀਰ ਆਏ ਬੜੇ ਖੁਸ਼ ਵੀ 2 ਘੰਟਿਆਂ 'ਚ ਜਿਹੜਾ ਸਰਸੇ ਵਾਲਾ ਮਸਲਾ ਹੱਲ ਹੋ ਜਾਣਾ, ਕਹਿੰਦਾ ਮੈਂ ਕਿਹਾ ਕਿਤੇ ਪੁੱਠਾ ਨਾ ਪੈ ਜੇ, ਕਹਿੰਦੇ ਯਾਰ ਤੂੰ ਤਾਂ ਪੁੱਠੀ ਸੋਚਣਾ, ਪਰ ਇਹਨਾਂ ਨੇ ਆਪ ਜੋ ਗੱਲਾਂ ਕਹੀਆਂ ਨੇ ਉਹਨਾਂ ਤੋਂ ਕੀ ਸਿੱਟਾ ਕੱਢਾ ਜੀ, ਮੈਂ ਤੁਸੀਂ ਇਹ ਦੱਸੋ। ਚਲੋ ਮੈਂ ਸ਼੍ਰੋਮਣੀ ਕਮੇਟੀ ਜੀ ਜੀ ਜੋ ਅਕਾਲੀ ਦਲ ਦੀ ਸਿਆਸੀ ਲੋੜ ਹੁੰਦੀ ਆ, ਜੋ ਅਕਾਲ ਤਖ਼ਤ ਉਹ ਗੱਲ ਬੋਲਦਾ ਜਿਹੜੀ ਅਕਾਲੀ ਦਲ ਨੂੰ ਸਿਆਸੀ ਤੌਰ ਤੇ ਠੀਕ ਬਹਿੰਦੀ ਆ, ਫਿਰ ਅਸੀਂ ਕੀ ਕਹਾਂਗੇ ਜੀ? ਮੈਂ ਕਹਿੰਦਾ ਪ੍ਰਧਾਨ ਮੰਤਰੀ ਨੇ ਕਿਤਾਬ ਜਾਰੀ ਕੀਤੀ ਆ ਗੋਬਿੰਦ ਰਮਾਇਣ, ਇਹ ਕੋਈ ਛੋਟੀ ਮੋਟੀ ਗੱਲ ਥੋੜੋ ਆ, ਦੁਨੀਆਂ ਦੇ ਇਤਿਹਾਸ 'ਚ ਗੱਲ ਜਾਊ ਵੀ ਪ੍ਰਧਾਨ ਮੰਤਰੀ ਨੇ ਸਿੱਖਾਂ ਬਾਰੇ ਇੱਕ ਕਿਤਾਬ ਜਾਰੀ ਕੀਤੀ ਆ
ਜਿਹੜੀ ਐਡੀ ਵਿਵਾਦਗ੍ਰਸਤ ਕਿਤਾਬ ਆ ਸਾਰੀ ਚੁੱਪ ਵਟਗੇ ਜੀ ਉਹਦੇ ਬਾਰੇ। ਚਲੋ ਮੈਂ ਇਸ ਸਵਾਲ ਤੇ ਵਾਪਸ ਆਉਂਗਾ ਜਿਹੜਾ ਤੁਸੀਂ ਇਹ ਸਵਾਲ ਖੜਾ ਕੀਤਾ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਇਹ ਸਵਾਲ ਆ ਜਿਹੜਾ ਮਿਸਟਰ ਮਾਲੀ ਖੜਾ ਕਰਦੇ ਪਏ ਆ, ਇਹ ਸਵਾਲ ਇਕੱਲਾ ਅਕਾਲੀ ਦਲ ਨਾਲ ਜੁੜਿਆ ਹੋਇਆ ਨਹੀਂ, ਇਹ ਸਵਾਲ ਕਾਂਗਰਸ ਨਾਲ ਵੀ ਜੁੜਿਆ। ਵਾਪਸ ਆ ਰਹੇ ਸਵਾਲ ਇਹ ਪੁੱਛ ਰਹੇ ਹੋ, ਵੱਡਾ ਸਵਾਲ, ਪੰਜਾਬ 'ਚ ਡੇਰਾਵਾਦ ਤੋਂ ਕਿਹੜੀ ਸਿਆਸਤ ਵੋਟਾਂ ਪਾਲਦੀ ਹੈ? ਸੁਦੇਸ਼ ਰੋਪੜ, ਕੇ ਟੀ ਐੱਸ ਤੁਲਸੀ ਤੁਹਾਡੇ ਹੀ ਨੇ ਜਾਂ ਨਹੀਂ? ਏਟੀਐਸ ਤੁਲਸੀ ਹਾਂ, ਇੱਕ ਸੀਨੀਅਰ ਵਕੀਲ ਨੇ, ਉਹ ਮੇਰੇ ਖਿਆਲ ਸੋਲਿਸਟਰ ਜਨਰਲ ਵੀ ਰਹੇ ਨੇ ਤੇ ਕਾਂਗਰਸ ਪਾਰਟੀ ਨਾਲ ਵੀ ਅਟੈਚ ਰਹੇ ਨੇ। ਤੇ ਉਹਨਾਂ ਨੇ ਜਿਹੜੀ ਗੋਬਿੰਦ ਰਮਾਇਣ ਕਿਤਾਬ ਭੇਂਟ ਕੀਤੀ ਆ ਪ੍ਰਧਾਨ ਮੰਤਰੀ ਸਾਹਿਬ ਨੂੰ, ਤੁਸੀਂ ਉਹਨਾਂ ਤੇ ਕੋਈ ਕਮੈਂਟ ਕਰਨਾ ਚਾਹੁੰਦੇ ਹੋ? ਸੁਦੇਸ਼ ਰੋਪੜ, ਨਹੀਂ ਦੇਖੋ ਗੱਲ ਇੱਕ ਹੈ ਵੀ ਮੈਂ KPG ਉਹ ਕਿਤਾਬ ਪੜ੍ਹੀ ਨਹੀਂ, ਨਾ ਮੈਂ ਉਹਦੇ ਬਾਰੇ ਹਜੇ ਕੋਈ ਕੋਈ ਏਦਾਂ ਦਾ ਪੇਪਰ ਪੜ੍ਹਿਆ ਵੀ ਜਿਹੜਾ ਜਿਹਦੇ 'ਤੇ ਕੋਈ ਉਹ ਹੋਵੇ। ਇਸ ਕਰਕੇ ਮੈਂ ਜੇ ਉਹ ਕੋਈ ਸਿੱਖ ਧਰਮ ਨੂੰ ਉਹ ਤੋੜ ਬਲੋੜ ਕੇ ਲਿਖਦੀ ਹੈ, ਚਾਹੇ KTS ਤੁਲਸੀ ਨੇ ਲਿਖੀ ਹੈ ਚਾਹੇ ਕਿਸੇ ਨੇ ਵੀ ਲਿਖੀ ਹੈ, ਮੈਂ ਉਹਦੀ ਨਿੰਦਿਆ ਕਰਦਾ, ਠੀਕ ਹੈ, ਪਰ ਮੈਂ ਉਹ ਪੜ੍ਹੀ ਨਹੀਂ। ਮੈਂ ਕਿਉਂਕਿ ਉਸ 'ਤੇ ਕਮੈਂਟ ਕਰਾਂ ਵੀ ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ, ਪਰ ਜੇ ਉਹਦੇ 'ਚ ਸਿੱਖ ਧਰਮ ਨੂੰ ਕਿਤੇ ਤੋੜਿਆ ਮਰੋੜਿਆ ਗਿਆ, ਸਿੱਖ ਧਰਮ ਦੇ ਖਿਲਾਫ ਲਿਖਿਆ ਗਿਆ, ਮੈਂ ਉਹਨੂੰ ਉਹਦੀ ਨਿੰਦਿਆ ਕਰਦਾ ਚਾਹੇ ਉਹ ਕਿਸੇ ਨੇ ਵੀ ਲਿਖੀ ਹੋਵੇ। ਚਲੋ ਇਹ ਤੁਲਸੀ ਸਾਹਿਬ ਨੇ ਨਹੀਂ ਲਿਖੀ ਗਈ। ਸਤਿੰਦਰ ਸਿੰਘ ਗਿੱਲ, KTS ਤੁਲਸੀ ਦੀ ਇਸ ਕਿਤਾਬ ਬਾਰੇ ਜੋ ਉਹਨਾਂ ਨੇ ਪੇਂਟ ਕੀਤੀ ਹੈ ਪ੍ਰਧਾਨ ਮੰਤਰੀ ਨੂੰ, ਤੁਸੀਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਦੇ ਪਏ, ਵਜ੍ਹਾ ਕੀ ਹੈ? SGPC ਦੇ ਸਕੱਤਰ ਵੱਲੋਂ, ਮੁੱਖ ਸਕੱਤਰ ਵੱਲੋਂ ਬਿਆਨ ਹੁੰਦਾ ਇੱਕ, ਇਸ ਤੋਂ ਇਲਾਵਾ ਤੁਹਾਡਾ ਕੋਈ ਬਿਆਨ ਨਹੀਂ? ਗਿੱਲ ਸਾਹਿਬ ਦੇਖੋ, ਜਿਹੜੀ ਇਸ ਕਿਤਾਬ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਨਿੱਜੀ ਤੌਰ 'ਤੇ ਮੈਨੂੰ ਉਸਦੀ ਕੋਈ ਇੰਨੀ ਨੌਲੇਜ ਨਹੀਂ ਹੈ, ਪਰ ਮੈਂ ਵੀ ਸੁਖਦੇਵ ਜੀ ਨੇ ਜਿਹੜੀ ਗੱਲ ਕਹੀ ਮੈਂ ਸਹਿਮਤ ਹਾਂ ਅਤੇ ਖੰਡਨ ਕਰਦੇ ਹਾਂ ਅਸੀਂ ਵੀ। ਜੇ ਕੋਈ ਸਿੱਖ ਧਰਮ ਬਾਰੇ, ਸਿੱਖ ਕੌਮ ਬਾਰੇ ਕੋਈ ਮਾੜੀ ਗੱਲ ਕੀਤੀ ਹੈ ਤਾਂ ਉਹਦੇ ਨਾਲ ਕੋਈ ਸਾਥ ਦੇਣ ਦਾ ਮਤਲਬ ਨਹੀਂ। ਚਲੋ ਤੁਸੀਂ ਬਚ ਬਚਾ ਕੇ ਬਿਆਨ ਦੇ ਰਹੇ ਹੋ ਦੋਨੋਂ ਪਾਰਟੀਆਂ। ਮਾਲੀ ਸਾਹਿਬ, ਸਰ ਤੁਸੀਂ ਕਿਉਂ ਗੁੰਝਲ 'ਚ ਪਾ ਰਹੇ ਹੋ ਸਾਰੀਆਂ ਧਿਰਾਂ ਨੂੰ, ਕਿਉਂ ਇਹੋ ਜਿਹੇ ਮੁੱਦੇ ਖੜੇ ਕਰਦੇ ਪਏ ਮਾਲੀ ਸਾਹਿਬ ਤੁਸੀਂ? ਦੇਖੋ ਜੀ, ਮੈਂ ਗੁੰਝਲ 'ਚ ਨਹੀਂ ਪਾ ਰਿਹਾ। ਪਹਿਲੀ ਗੱਲ ਇਹ ਛੋਟਾ ਮੁੱਦਾ ਨਹੀਂ, ਤੁਹਾਡੇ ਯਾਦ ਹੋਊ ਜਿਹੜਾ ਅਦਾਲਤੀ ਫੈਸਲਾ ਆਇਆ ਸੀ ਬਾਬਰੀ ਮਸਜਿਦ ਬਾਰੇ, ਉਹਦੇ ਵਿੱਚ ਜੋ ਗੱਲਾਂ ਕਹੀਆਂ ਗਈਆਂ ਸੀ ਕੋਰਟ ਕਰਕੇ, ਕਿੰਨੀ ਕੰਟਰੋਵਰਸੀ ਰਹੀ ਆ ਉਹਨਾਂ ਤੇ। ਸਿੱਖ ਨੇ ਜਿਹੜੇ, ਇੱਕ ਸਿੱਖ ਨੇ, ਗੁਰੂ ਨਾਨਕ ਦੇਵ ਜੀ ਨੇ ਇੱਥੇ ਅਯੁੱਧਿਆ ਦੇ ਦਰਸ਼ਨ ਕੀਤੇ, ਫਿਰ ਜਦੋਂ ਉਹਦਾ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਿੱਥੇ ਆਪਣੇ ਪਟਨਾ ਸਾਹਿਬ ਤਖ਼ਤ ਦੇ ਜਥੇਦਾਰ ਆਏ, ਪੂਰਨ ਸਿੰਘ ਜਿਹੜੇ ਅਕਾਲ ਤਖ਼ਤ ਦੇ ਜਥੇਦਾਰ ਨੇ, ਉਹਨਾਂ ਨੇ ਕਿਹਾ ਨਵਕੁਸ਼ ਦੀ ਔਲਾਦ ਨੇ, ਉਹਨਾਂ ਨੇ ਕਿਹਾ ਗੋਬਿੰਦ ਰਮਾਇਣ ਦਾ ਜ਼ਿਕਰ ਕੀਤਾ ਤੇ ਪ੍ਰਧਾਨ ਮੰਤਰੀ ਨੇ ਆਪਣੇ ਭਾਸ਼ਣ 'ਚ ਜ਼ਿਕਰ ਕੀਤਾ, ਜਿਹਦੇ ਕੰਟਰੋਵਰਸੀ ਹੋਈ, ਬਹਿਸ ਚੱਲੀ। ਪਰ ਕਿਉਂਕਿ ਉਦੋਂ ਕੰਨ ਚਿਤਰਾਵਾ ਸੀ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਦਾ, ਉੱਥੇ ਚੁੱਪ ਵੱਟ ਨਹੀਂ। ਹੁਣ ਤੁਸੀਂ ਇਹ ਮੁੱਦਾ ਉਠਾਇਆ, ਹੁਣ ਕਹਿਣ ਲੱਗ ਜਾਣਗੇ ਵੀ ਇਹ ਗਲਤ ਕੀਤਾ। KPG ਜਦੋਂ ਕਿਸੇ ਮੁਲਕ ਦਾ ਪ੍ਰਧਾਨ ਮੰਤਰੀ KTS ਤੁਲਸੀ ਦੀ ਮਾਤਾ ਦੇ ਨਾਂ ਤੇ ਲਿਖੀ ਹੋਈ ਕਿਤਾਬ ਜਿਹੜੇ ਸਵਰਗਵਾਸ ਹੋ ਚੁੱਕੇ ਨੇ ਉਹ ਜਾਰੀ ਕਰਦਾ, ਉਹ ਇਤਿਹਾਸ ਦੇ ਵਿੱਚ ਇੱਕ ਰੈਫਰੈਂਸ ਬਣ ਜਾਂਦੀ ਆ, ਹਵਾਲਾ ਬਣ ਜਾਂਦੀ ਆ, ਜਿਹਨੂੰ ਸਿੱਖਾਂ ਵੱਲੋਂ ਮਾਨਤਾ ਨਹੀਂ, ਜਿਹੜੀ ਸਿੱਖਾਂ ਦੀ ਵੱਖਰੀ ਪਹਿਚਾਣ, ਗੁਰੂ ਗ੍ਰੰਥ ਸਾਹਿਬ ਨੂੰ ਸਰਵਉੱਚ ਮੰਨਣ ਵਾਲੀ ਗੱਲ, ਸਿੱਖ ਇਤਿਹਾਸ ਦੇ ਵਿੱਚ ਜਿਹੜੀਆਂ ਕੰਟਰੋਵਰਸੀ ਨੇ ਉਹਨਾਂ ਨੂੰ ਨੁਮਾਇੰਦਗਾ ਕਰਦੀ ਆ, ਉਹਨਾਂ ਦੀ ਪੁਸ਼ਟੀ ਵੱਲੋਂ ਪੇਸ਼ ਕਰਦੀ ਆ। ਚਲੋ ਇਹ ਕਿਸ ਦਿਨ ਤੇ ਵੱਖਰੀ ਡਿਬੇਟ ਕਰਾਂਗੇ ਮਾਲੀ ਸਾਹਿਬ। ਸਿੰਦਰ ਸਿੰਘ ਗਿੱਲ, ਰਾਮ ਰਹੀਮ ਨੂੰ ਵਾਰ ਵਾਰ ਪੈਰੋਲ ਦਿੱਤੀ ਜਾ ਰਹੀ ਹੈ, ਅਕਾਲੀ ਦਲ ਕਿਉਂ ਨਹੀਂ ਬੋਲਦਾ ਪਿਆ? ਇਹਦਾ ਮੇਨ ਪੁਆਇੰਟ ਤਾਂ ਇਹੀ ਹੈ ਤੁਹਾਡੀ ਡਿਬੇਟ ਦਾ, ਅੱਜ ਇਹ ਸਮੇਂ ਸਮੇਂ ਤੇ ਜਦੋਂ ਇਹਨਾਂ ਨੂੰ ਮਿਲਦੀ ਰਹੀ ਹੈ ਪੈਰੋਲ, ਇਸ ਸੌਦੇ ਸਾਧ ਨੂੰ, ਭਾਵੇਂ ਇਹਨੇ ਆਪਣਾ ਮਾਂ ਦਾ ਬਹਾਨਾ ਮਾਰਿਆ, ਕਈ ਵਾਰੀ ਇਹਨੇ ਆਪਣੀ ਸਿਹਤ ਦਾ ਬਹਾਨਾ ਮਾਰਿਆ, ਹੁਣ ਵੀ ਸਿਹਤ ਦਾ ਐਕਸਕਿਊਜ਼ ਕਰਕੇ ਏਮਸ ਗਿਆ ਹੋਇਆ। ਦੇਖੋ, ਹਰਿਆਣੇ ਦੇ ਵਿੱਚ ਵੀ ਇਲੈਕਸ਼ਨ ਹੈ, ਹੁਣ BJP ਨੂੰ ਪੋਲੀਟੀਕਲ ਤੌਰ 'ਤੇ ਵਰਤਣਾ ਚਾਹੁੰਦੀ ਇਸ ਸ਼ਖਸ ਨੂੰ, ਇਹਦੀਆਂ ਵੋਟਾਂ ਨੂੰ, ਕਿਉਂਕਿ ਸਿਰਸੇ 'ਚ ਇਹਨਾਂ ਦਾ ਹੈੱਡਕੁਆਟਰ ਹੈ ਅਤੇ BJP ਗਵਰਨਮੈਂਟ ਨੇ ਇਹਦੀ ਧੌਣ 'ਤੇ ਗੋਡਾ ਰੱਖਿਆ ਹੋਇਆ, ਹੁਣ ਇਹਨੂੰ ਆਪਣੇ ਪੋਲੀਟੀਕਲ ਮਫਾਦਾਂ ਲਈ ਕਿਤੇ ਨਾ ਕਿਤੇ ਜ਼ਰੂਰ ਉਹਨੂੰ ਵਰਤਣਗੇ। ਇਹ BJP ਵੋਟਾਂ ਲਈ ਵਰਤਦੀ ਪਈ ਆ ਰਾਮ ਰਹੀਮ ਨੂੰ, ਹਰਿਆਣੇ ਲਈ ਜਾਂ ਪੰਜਾਬ ਲਈ? ਦੋਵੇਂ ਪਾਸੇ ਅਸਰ ਹੈ ਜੀ ਇਹਦਾ, ਦੋਵੇਂ ਪਾਸੇ ਅਸਰ, ਜਿੱਥੇ ਇਹਨਾਂ ਨੇ ਵਰਤਣਾ ਇਹਨੂੰ ਵਰਤਣਗੇ। ਠੀਕ ਹੈ, ਮੈਂ ਰੋਪੜ ਸਾਹਿਬ ਤੁਹਾਡੇ ਕੋਲ ਬਾਅਦ ਚੁੰਗਾ। ਮਾਲੀ ਸਾਹਿਬ, ਇੱਕ ਚਰਚਾ ਇਹ ਵੀ ਛਿੜ ਰਹੀ ਹੈ ਕਿ ਜੇ ਇੱਧਰੋਂ ਬਿਆਨ ਆਇਆ ਕਿ ਡੇਰੇ ਦੀ ਵੋਟਾਂ ਦੀ ਝਾਕ ਆ ਸਾਰਿਆਂ ਨੂੰ, ਨਾਲ ਇਹ ਵੀ ਚਰਚਾ ਛਿੜੀ ਹੈ ਕਿ ਜੇ BJP ਰਾਮ ਰਹੀਮ ਦਾ ਫਾਇਦਾ ਲੈਣਾ ਚਾਹੁੰਦੀ ਹੈ, ਡੇਰੇ ਦੀਆਂ ਵੋਟਾਂ ਦਾ ਫਾਇਦਾ ਲੈਣਾ ਚਾਹੁੰਦੀ ਹੈ, ਤਾਂ ਰਾਮ ਰਹੀਮ 'ਤੇ ਨਜ਼ਰ ਡੇਰੇ ਵੱਲ
बीजेपी रखेगी, अकाली दल सिख वोट बैंक पक्का करेगा, तो डिवीजन पॉलिटिक्स है पंजाब में खड़ी हो जाऊगी। माली साहब तुसी इस नाल इत्तेफाक रखते हो नहीं? माली साहब ये बिल्कुल बड़ा गंभीर मसला जी। पहली बार के पंजाब के लोग इकट्ठे हुए ने, किसान अंदोलन जिहड़ा शुरू होया जिहड़ा हुण लोक अंदोलन बन चुके आ, जिहदे विच हिंदू सिख का पाड़ा वह उड़ गया, जिहदे विच मजदूर किसान का पाड़ा उड़ गया। इस नवीं बाइनरी खड़ी करन खातर यह कोशिशां हो रही ने। बिल्कुल मैं इस गल तुहाडी नाल सहमत हाँ। हुण दलित कार्ड खेडिया जा रहा, हुण आह सरसे वाला कार्ड खेडिया जा रहा, पर पैरोल बारे मेरा विचार हो रहा। पहली गल आ ਉਹਨੂੰ ਕੋਈ ਬੇਅਦਬੀ ਦੇ ਕੇਸ ਚ, ਪੰਜਾਬ ਦੇ ਕੇਸ ਚ ਸਿੱਖਾਂ ਨਾਲ ਸੰਬੰਧਿਤ ਕੇਸ ਆ ਜਿਹੜਾ, ਉਹਦੇ ਵਿੱਚ ਉਹਨੂੰ ਕੋਈ ਸਜ਼ਾ ਨਹੀਂ ਹੋਈ ਹੋਈ। ਉਹਨੂੰ ਆਪਣੀ ਚੇਲੀਆਂ ਨਾਲ, ਆਪਣੀਆਂ ਭਗਤਣੀਆਂ ਨਾਲ ਬਲਾਤਕਾਰ ਕਰਨ ਦੇ ਦੋਸ਼ਾਂ 'ਚ ਜੇਲ੍ਹ ਹੋਈ ਹੋਈ ਆ। ਇਸ ਕਰਕੇ ਕਾਨੂੰਨੀ ਤੌਰ 'ਤੇ ਜੇ ਉਹਦਾ ਹੱਕ ਪਰੋਲ ਦਾ ਬਣਦਾ ਕਿਉਂ ਨਹੀਂ ਮਿਲਣੀ ਚਾਹੀਦੀ ਜੀ? ਅਸੀਂ ਜਗਤਾਰ ਹਵਾਰਾ ਬਾਰੇ ਨਹੀਂ ਪਰੋਲ ਮੰਗਦੇ, ਅਸੀਂ ਬਲਵੰਤ ਸਿੰਘ ਰਾਜਿਆਣਾ ਬਾਰੇ ਨਹੀਂ ਪਰੋਲ ਮੰਗਦੇ। ਇਹਨਾਂ ਗੱਲਾਂ ਨੂੰ ਇਸ਼ੂ ਬਣਾਉਣ ਦੀ ਲੋੜ ਨਹੀਂ। ਜਦੋਂ ਅਸੀਂ ਸਿੱਖ ਕੈਦੀਆਂ ਨੂੰ 30-30 ਸਾਲ ਪਰੋਲ ਨਹੀਂ ਦਿੱਤੀ, ਉਹਨਾਂ ਨੂੰ ਪਰੋਲ ਪਾਉਂਦੇ ਆ, ਹੁਣ ਇੱਕ ਕਾਨੂੰਨ ਨੇ ਉਹਨੂੰ ਸਜ਼ਾ ਦਿੱਤੀ। ਕਾਨੂੰਨ ਦੇ ਅਨੁਸਾਰ ਜੋ ਵੀ ਉਹਦੇ ਹੱਕ ਨੇ ਜੇਲ੍ਹ ਦੇ ਵਿੱਚ ਕੈਦੀ ਦੇ ਤੌਰ 'ਤੇ, ਉਹਨਾਂ ਨੂੰ ਸਿਆਸੀ ਮੁੱਦਾ ਨਹੀਂ ਬਣਾਉਣਾ ਚਾਹੀਦਾ। ਮੈਂ ਤਾਂ ਇਹ ਕਹਿਣਾ ਇਹ ਸਗੋਂ ਸਿਆਸੀ ਮੁੱਦਾ ਬਣਾ ਕੇ ਪੋਲਰਾਈਜੇਸ਼ਨ ਆ ਜਿਹੜੀ ਉਹਨੂੰ ਹਲਾਰਾ ਦਿੰਦੇ ਨੇ। ਸੁਦੇ ਸਰ ਉੱਪਰ ਤੁਸੀਂ ਇਤਫਾਕ ਰੱਖਦੇ ਹੋ ਇਸ ਗੱਲ ਨਾਲ ਕਿ ਰਾਮ ਰਹੀਮ ਦੇ ਨਾਲ ਪੰਜਾਬ ਦੀ ਰਾਜਨੀਤੀ ਵਿੱਚ ਧਰੁਵੀਕੰਧ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਸੁਦੇ ਸਰ ਉੱਪਰ ਦੇਖੋ ਮੈਂ ਇਸ ਬਾਰੇ ਹਜੇ ਕੋਈ ਧਰੁਵੀਕਰਨ ਤਾਂ ਦੇਖੋ ਹਮੇਸ਼ਾ ਕਰਨ ਦੀ ਬੀਜੇਪੀ ਤਾਂ ਕੋਸ਼ਿਸ਼ ਕਰਦੀ ਹੋਈ ਕਰਦੀ ਹੈ। ਜਦੋਂ ਬੀਜੇਪੀ ਨੇ ਜਦੋਂ ਕਿਸਾਨ ਅੰਦੋਲਨ ਚੱਲਿਆ ਉਹਨਾਂ ਨੇ ਦਲਿਤ ਕਾਰਡ ਖੇਡਣ ਦੀ ਕੋਸ਼ਿਸ਼ ਕੀਤੀ, ਫਟਾਫਟ ਉਦੋਂ ਸੰਪਲਾ ਸਾਹਿਬ ਐਕਟਿਵ ਕਰਤੇ, ਸੰਪਲਾ ਸਾਹਿਬ ਨੂੰ ਐਕਟਿਵ ਕਰਕੇ ਜਿੱਥੇ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਕੋਈ ਬੁੱਤ ਸੀ ਉੱਥੇ ਜਾ ਕੇ ਮਾਲਾ ਪਾਓ, ਕੋਈ ਦਲਿਤ ਦੀ ਪ੍ਰੋਬਲਮ ਆ ਗਈ ਉੱਥੇ ਜਾਓ। ਫਿਰ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਸਾਨੂੰ ਦਲਿਤਾਂ ਦੇ ਘਰੇ ਜਾਣ ਤੋਂ ਰੋਕਿਆ ਜਾ ਰਿਹਾ, ਉਸ ਤੋਂ ਨਾਲ ਦੀ ਨਾਲ ਉਹਨੂੰ ਕਮਿਸ਼ਨ ਦਾ ਚੇਅਰਮੈਨ ਲਾ ਦਿੱਤਾ ਜਾਂਦਾ ਸਾਂਪਲਾ ਸਾਹਿਬ ਨੂੰ। ਉਹਨਾਂ ਨੇ ਪਹਿਲਾਂ ਧਰੁਵੀਕਰਨ ਪੋਲਿਟਿਕਸ ਬੀਜੇਪੀ ਕਰਦੀ ਉਹ ਧਰੁਵੀਕਰਦੀ ਹੈ, ਔਰ ਉਹ ਹੁਣ ਰਾਮ ਰਹੀਮ ਦੇ ਨਾਮ ਦੇ ਉੱਤੇ ਧਰੁਵੀਕਰਨ ਕਰੇ, ਇਹ ਕੋਈ ਕੋਈ ਨਵੀਂ ਗੱਲ ਨਹੀਂ, ਕੋਈ ਅਚੰਭੇ ਵਾਲੀ ਗੱਲ ਨਹੀਂ, ਕਿਉਂਕਿ ਬੀਜੇਪੀ ਦਾ ਜਿਹੜਾ ਕਰੈਕਟਰ ਹੈ ਉਹ ਆਪਦੀ ਵੋਟ ਪੋਲਿਟਿਕਸ ਕਰਦੀ ਹੋਈ ਧਰੁਵੀਕਰਨ ਕਰਨ ਨਾਲ ਹੈ। ਉਹ ਚਾਹੇ ਵੈਸਟ ਬੰਗਾਲ ਹੋਵੇ, ਚਾਹੇ ਉਹ ਬੀਜੇਪੀ ਹੋਵੇ, ਸਾਰੇ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਹਜੇ ਤੱਕ ਕਾਮਯਾਬ ਨਹੀਂ ਹੋਏ, ਔਰ ਨਾ ਹੀ ਉਹ ਪੰਜਾਬ 'ਚ ਕਾਮਯਾਬ ਹੋਣਗੇ। ਸਦੇ ਸਰ ਉੱਪਰ ਜਥੇਦਾਰ ਸਾਹਿਬ ਦੇ ਬਿਆਨ ਦੇ ਨਾਲ ਧਰੁਵੀਕਰਨ ਤਾਂ ਨਹੀਂ ਹੋ ਜਾਊਗਾ? ਨਹੀਂ, ਜਥੇਦਾਰ ਸਾਹਿਬ ਵੀ ਉਸੇ, ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਕਹੀ ਹੈ, ਬਿਲਕੁਲ ਉਸ ਕੜੀ 'ਚ ਕੰਮ ਕਰ ਰਹੇ ਨੇ। ਪਹਿਲਾ ਬਿਆਨ ਉਹਨਾਂ ਦਾ ਤੁਸੀਂ ਧਿਆਨ ਨਾਲ ਸੁਣੋ, ਉਸ ਤੋਂ ਬਾਅਦ ਅਗਲਾ ਬਿਆਨ ਅਗਲੀ ਕੜੀ 'ਚ ਇਹ ਆ ਜਾਂਦਾ, ਉਹ ਵੀ ਕੋਸ਼ਿਸ਼ ਕਰ ਰਹੇ ਨੇ ਵੀ ਦੇਖੋ ਕਿਵੇਂ ਨਾ ਕਿਵੇਂ ਅਕਾਲੀ ਦਲ ਦੀ ਖੋਈ ਹੋਈ ਸਾਖ ਨੂੰ ਬਚਾਇਆ ਜਾਵੇ। ਔਰ ਇਹ ਹੋਣਾ ਨਹੀਂ ਚਾਹੀਦਾ, ਕਿਉਂਕਿ ਮੈਂ ਪਹਿਲਾਂ ਇੱਕ ਗੱਲ ਕਹੀ ਆ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਵੀ ਮੈਂ ਇਸ ਸੰਸਥਾ ਨੂੰ ਵੀ ਔਰ ਇਸ ਅਹੁਦੇ ਨੂੰ ਵੀ ਮੈਂ ਬਹੁਤ ਨਤਮਸਤਕ ਹਾਂ। ਅਸੀਂ ਇਹਦੇ ਉੱਤੇ ਕਿੰਤੂ ਪਰੰਤੂ ਕਰਨਾ ਨਹੀਂ ਚਾਹੁੰਦੇ, ਪਰ ਜਿਵੇਂ ਇੱਕ ਗੱਲ ਪਹਿਲਾਂ ਮਾਲੀ ਸਾਹਿਬ ਨੇ ਦੱਸੀ ਹੈ, ਚਾਹੇ 1999 ਵਾਲਾ ਐਪੀਸੋਡ ਹੋਵੇ ਵੀ ਜਦੋਂ ਤੁਸੀਂ 300 ਸਾਲਾਂ ਮਨਾ ਰਹੇ ਸੀ ਉਸ ਟਾਈਮ ਦੇ ਉੱਤੇ ਤੁਹਾਨੂੰ ਜੇ ਨਹੀਂ ਸੂਟ ਕੀਤਾ, ਤੁਸੀਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਬਦਲਿਆ, ਤੁਸੀਂ ਸ਼੍ਰੋਮਣੀ ਕਮੇਟੀ ਦਾ ਜਥੇਦਾਰ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਵੀ ਬਦਲਤਾ, ਕਿਉਂਕਿ ਉਹਨੇ ਕਿਹਾ ਸੀ ਵੀ ਰਲ ਕੇ ਕਰੋ, ਔਰ ਟੌੜਾ ਸਾਹਿਬ ਤੇ ਬਾਦਲ ਸਾਹਿਬ ਨੂੰ ਕਹਿੰਦੇ ਰਲ ਕੇ ਆਪਾਂ ਮਨਾ ਲਈਏ, ਨਹੀਂ ਉਹ ਮੌਕਾ ਉਹ ਦਿੱਤਾ, ਔਰ ਉਹਦਾ ਜਥੇਦਾਰ ਰਣਜੀਤ ਸਿੰਘ ਨੇ ਵੀ ਭੁਗਤਿਆ ਔਰ ਜਥੇਦਾਰ ਟੌੜਾ ਨੇ ਵੀ ਭੁਗਤਿਆ। ਠੀਕ ਹੈ, ਤੁਹਾਡੀ ਗੁਆਚੀ ਹੋਈ ਸਾਖ ਸਤਿੰਦਰ ਗਿੱਲ ਉਹ ਵਾਪਸ ਲਿਆਉਣ ਦੀ ਕੋਸ਼ਿਸ਼ ਹੈ, ਚਾਹੇ ਤੁਸੀਂ ਬਿਆਨ ਇੱਧਰੋਂ ਫੜ ਲਓ ਚਾਹੇ ਉੱਧਰੋਂ ਫੜ ਲਓ ਸਤਿੰਦਰ ਸਿੰਘ ਗਿੱਲ। ਚਲੋ, ਸਾਡੀ ਸਾਖ ਬਾਰੇ ਤੇ ਕਾਂਗਰਸ ਨੂੰ ਫਿਕਰ ਕਰਨ ਦੀ ਲੋੜ ਨਹੀਂ। ਸਭ ਤੋਂ ਵੱਡਾ ਸਵਾਲ ਕੇਪੀ ਜੀ ਇਹ ਹੈ, ਜੇ ਅੱਜ ਸਾਰੇ ਲੋਕ ਵਿੱਚ ਅਸੀਂ ਵੀ ਸ਼ਾਮਲ ਹੈ ਵੀ ਰਾਮ ਰਹੀਮ ਨੂੰ ਇਨਕੁਆਇਰੀ 'ਚ ਸ਼ਾਮਲ ਕਿਉਂ ਨਹੀਂ ਕੀਤਾ ਗਿਆ, ਸਰਕਾਰ ਜਵਾਬਦੇਹ ਹੈ ਵੀ ਕੀ ਉਹਨੂੰ ਪ੍ਰੋਟੈਕਸ਼ਨ ਵਾਰੰਟ 'ਤੇ ਲਿਆਂਦਾ ਜਾਏਗਾ, ਕੀ ਉਹਨੂੰ ਇਨਕੁਆਇਰੀ 'ਚ ਸ਼ਾਮਲ ਤਫਤੀਸ਼ ਕੀਤਾ ਜਾਊਗਾ, ਜੇ ਉਹਨੂੰ ਮੁਲਜ਼ਮ ਦੇ ਕਟਹਿਰੇ 'ਚ ਖੜੇ ਕਰਨਾ ਹੈ ਤਾਂ ਉਹਨੂੰ ਸ਼ਾਮਲ ਤਫਤੀਸ਼ ਨਾ ਉਮਰ ਵਿਜੇ ਪ੍ਰਤਾਪ ਨੇ ਕੀਤਾ ਸੀ, ਨਾ ਹੀ ਇਹ ਸਿੱਟ ਹੁਣ ਉਸ ਪਾਸੇ ਜਾ ਰਹੀ ਹੈ। ਸਤਿੰਦਰ ਸਿੰਘ ਗਿੱਲ, ਮੈਂ ਸਵਾਲ ਕਰ ਲੈਣਾ ਸੁਰੇਸ਼ ਸਰ ਉੱਪਰ ਨੂੰ, ਮੈਂ ਸਵਾਲ ਕਰ ਲੈਣਾ ਸਤਿੰਦਰ ਸਿੰਘ ਗਿੱਲ ਵਾਰੰਟ ਤੇ ਕਿਉਂ ਨਹੀਂ ਲੈ ਕੇ ਆਉਂਦੇ ਉਹਨੂੰ? ਸਤਿੰਦਰ ਸਿੰਘ ਗਿੱਲ, ਮੈਂ ਇਹ ਸਵਾਲ ਕਰ ਲੈਣਾ, ਤੁਸੀਂ ਇਸ ਤੋਂ ਪਹਿਲਾਂ ਕਿਉਂ ਨਹੀਂ ਬੋਲੇ ਸੀਗੇ ਜਦੋਂ ਬੀਜੇਪੀ ਨਾਲ ਤੁਹਾਡੀ ਭਾਈਵਾਲੀ ਸੀ, ਉਦੋਂ ਕਿਉਂ ਨਹੀਂ ਬੋਲਦੇ ਪਏ ਸੀ ਰਾਮ ਰਹੀਮ ਦੇ ਖਿਲਾਫ? ਉਹ ਤਾਂ ਤੁਸੀਂ ਕੇਸ ਵੀ ਵਾਪਸ ਲਿੱਤੇ ਆ ਰਾਮ ਰਹੀਮ ਦੇ। ਕਿਹੜੀ ਗੱਲ ਤੇ ਨਹੀਂ ਬੋਲੇ ਸੀ? ਰਾਮ ਰਹੀਮ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਓ, ਉਦੋਂ ਕਿਉਂ ਨਹੀਂ ਬੋਲੇ ਤੁਸੀਂ ਸਤਿੰਦਰ ਸਿੰਘ ਗਿੱਲ? ਬੜੀ ਵਾਰੀ ਗੱਲ ਕੀਤੀ ਹੈ ਜੀ, ਬਹੁਤ ਵਾਰੀ ਗੱਲ ਕੀਤੀ, ਮੈਂ ਤੁਹਾਡੀ ਡਿਬੇਟ ਤੇ ਵੀ ਬੜੀ ਵਾਰੀ ਕੀਤਾ, ਸਾਡੇ ਪਾਰਟੀ ਨੇ ਵੀ ਹਰ ਪਲੇਟਫਾਰਮ ਤੇ ਗੱਲ ਕੀਤੀ ਆ।
ਕਿਸੇ ਨੂੰ ਮੁਲਜ਼ਮ ਤੁਸੀਂ ਕਹਿ ਰਹੇ ਹੋ। ਅੱਜ ਜੇ ਵੱਡੇ ਬਾਦਲ ਸਾਹਿਬ ਨੂੰ ਲੋਕੀ ਇਹਨਾਂ ਨੇ ਕਿਹਾ ਜੀ ਉਹਨਾਂ ਤੋਂ ਇਨਕੁਆਇਰੀ ਹੋਣੀ ਹੈ ਤੇ ਸ਼ਾਮਲ ਤਫਤੀਸ਼ ਕੀਤਾ ਗਿਆ ਨਾ ਉਹਨਾਂ ਨੂੰ, ਵੀਰ ਸਿੰਘ ਬਾਦਲ ਨੂੰ ਵੀ ਕੀਤਾ ਗਿਆ, ਅਕਾਲੀ ਦਲ ਰਾਮ ਰਹੀਮ ਨੂੰ ਬੇਅਦਬੀ ਦੇ ਲਈ ਜ਼ਿੰਮੇਵਾਰ ਮੰਨਦਾ? ਬਿਲਕੁਲ ਜ਼ਿੰਮੇਵਾਰੀ ਹੈ ਉਹਨਾਂ ਦੀ। ਚਲੋ ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ, ਵਾਪਸ ਆ ਕੇ ਹੋਰ ਸਵਾਲ ਹੋਣਗੇ ਕਿ ਵੋਟਾਂ ਲਈ ਡੇਰਾ ਟਾਰਗੇਟ ਹੈ। ਵਾਪਸ ਆ ਰਿਹਾ, ਤੁਹਾਡਾ ਸਵਾਲ ਇਹ ਪੁੱਛ ਰਹੇ ਹਾਂ ਪੰਜਾਬ 'ਚ ਡੇਰਾਵਾਦ ਤੋਂ ਕਿਹੜੀ ਸਿਆਸਤ ਵੋਟਾਂ ਪਾਲਦੀ ਹੈ? ਮਾਲੀ ਸਾਹਿਬ, ਇੱਕ ਸਰਵੇ ਹੋਇਆ ਸੀਗਾ ਪੰਜਾਬ ਦੇ ਵਿੱਚ, ਉਹ ਸਰਵੇ ਕਿੰਨਾ ਅਥੈਂਟਿਕ ਆ ਕਿੰਨਾ ਨਹੀਂ ਉਹ ਸਵਾਲ ਬਾਅਦ ਵਿੱਚ ਹੈ, ਮੈਂ ਉਸਦੇ ਫੀਸਦ ਦੇ ਅੰਕੜੇ ਨਹੀਂ ਲੈ ਰਿਹਾ, ਮੇਰੇ ਕੋਲ ਹੈਗੇ ਆ। ਉਹਦਾ ਡੇਰੇ ਦਾ ਸਭ ਤੋਂ ਜ਼ਿਆਦਾ ਫਾਇਦਾ ਕਾਂਗਰਸ ਨੂੰ ਹੋਇਆ ਸੀਗਾ, ਅਕਾਲੀ ਦਲ ਨੂੰ ਨੁਕਸਾਨ ਹੋਇਆ ਸੀਗਾ, ਕਿ ਉਹ ਸਾਰੇ ਸਰਵੇ ਨੂੰ ਧਿਆਨ 'ਚ ਰੱਖਿਆ ਜਾ ਰਿਹਾ ਇਸ ਵਕਤ ਕਿ ਡੇਰੇ ਨਾਲ ਕਿਹਨੂੰ ਫਾਇਦਾ ਹੋਊਗਾ ਕਿਹਨੂੰ ਨੁਕਸਾਨ ਹੋਊਗਾ ਅਤੇ ਉਸ ਹਿਸਾਬ ਦੇ ਨਾਲ ਬਿਆਨ ਦਿੱਤੇ ਜਾਣ ਮਾਲੀ ਸਾਹਿਬ, ਅਤੇ ਉਸ ਹਿਸਾਬ ਨਾਲ ਐਕਸ਼ਨ ਲਿਆ ਜਾਵੇ? ਏਪੀ ਦੀ ਉਹ ਮੈਂ ਵੀ ਖਬਰ ਪੜ੍ਹੀ ਆ, ਉਹਦੇ ਵਿੱਚ ਬੜਾ ਵਿਸਥਾਰ 'ਚ ਦੱਸਿਆ ਹੋਇਆ ਕਿ ਬੱਲਾਂ ਵਾਲੇ ਡੇਰੇ ਦੀ ਕਿੰਨੀ ਪਈ, ਕਿਹਨੂੰ ਬਸਪਾ ਨੂੰ ਕਿੰਨੀ ਪਈ, ਹੋਰਾਂ ਨੂੰ ਕਿੰਨੀ ਪਈ। ਪਰ ਹਾਲਾਤ ਅੱਜ ਕੱਲ੍ਹ ਬਹੁਤ ਬਦਲੇ ਹੋਏ ਨੇ ਕੇਪੀ ਜੀ, ਜਿਹੜੀ ਗੱਲ ਸਾਨੂੰ ਧਿਆਨ 'ਚ ਰੱਖਣੀ ਚਾਹੀਦੀ ਆ ਜੀ, ਇਹ ਡੇਰਿਆਂ ਦੇ ਕਿਰਦਾਰ ਆ ਜਿਹੜੇ ਬੜੇ ਨੀਵੇਂ ਹੋਏ ਨੇ, ਕਿੰਨੇ ਡੇਰੇਦਾਰ ਨੇ ਜਿਹੜੇ ਕੋਈ ਬਲਾਤਕਾਰ ਦੇ ਵਿੱਚ ਕੋਈ ਕਿਸੇ ਮਾਮਲੇ 'ਚ ਅੰਦਰ ਹੋਏ ਹੋਏ ਨੇ, ਇਹਨਾਂ ਦੀ ਸ਼ਾਖ ਬਹੁਤ ਖੁਰੀ ਹੋਈ ਆ। ਦੂਜੇ ਪਾਸੇ ਕਿਸਾਨ ਅੰਦੋਲਨ ਨੇ ਜਿਹੜਾ ਪ੍ਰਵਚਨ ਉਸਾਰੇ ਆ, ਜਿਹੜੇ ਹਿਸਾਬ ਨਾਲ ਉਹ ਚੱਲ ਰਹੇ ਨੇ, ਅੱਗੇ ਵੱਧ ਰਹੇ ਨੇ, ਲੋਕਾਂ ਦੀ ਏਕਤਾ ਪਹਿਲਾਂ ਨਾਲੋਂ ਮਜ਼ਬੂਤ ਹੋਈ ਆ, ਆਪਸੀ ਭਾਈਚਾਰਾ ਮਜ਼ਬੂਤ ਹੋਇਆ, ਆਪਸੀ ਕੜਕਣ ਘਟੀ ਆ ਸਾਰੇ ਪਾਸਿਆਂ ਤੋਂ। ਇਸ ਕਰਕੇ ਇਹ ਡੇਰਿਆਂ ਦਾ ਉਹ ਪ੍ਰਭਾਵ ਖਤਮ ਵੀ ਹੋਇਆ, ਖਤਮ ਹੋ ਰਿਹਾ। ਇਸ ਕਰਕੇ ਡੇਰੇ ਮੈਨੂੰ ਨੀ ਲੱਗਦਾ, ਇਹ ਠੀਕ ਹੈ ਇੱਕ ਦੌਰ ਸੀ ਡੇਰਿਆਂ ਦਾ, ਉਹ ਹੁਣ ਉਹਿਆ ਜਾਂ ਕੋਈ ਫੈਸਲਾ ਕੋਲ ਅਸਰ ਪਾਇਆ ਕਰਨਗੇ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਰਹੇ ਹੋ ਡੇਰਿਆਂ ਨੇ ਸਿਆਸਤ ਤੋਂ ਪਰਾਂ ਹਟਣਾ, ਫੈਸਲੇ ਕਰਦੇ ਆ ਪੋਲੀਟੀਕਲ ਪਾਰਟੀਆਂ ਨਾਲ ਰਲ ਕੇ। ਤੁਸੀਂ ਕਹਿ ਰਹੇ ਹੋ ਹੁਣ ਡੇਰਿਆਂ ਤੋਂ ਪਾਸੇ ਹੋਊਗੀ ਪੰਜਾਬ ਦੀ ਸਿਆਸਤ, ਮਾਲੀ ਸਾਹਿਬ ਫਿਰ ਤਾਂ ਜਸਦਾਰ ਸਾਹਿਬ ਦੇ ਬਿਆਨ ਦਾ ਤੁਹਾਨੂੰ ਸਵਾਗਤ ਕਰਨਾ ਚਾਹੀਦਾ ਕਿ ਨਹੀਂ? ਮੈਂ ਤਾਂ ਡੇਰਿਆਂ ਗੱਲ ਬਾਰੇ ਬੋਲੇ ਨੇ, ਗੱਲ ਤਾਂ ਸੌਦਾ ਸਾਹਿਬ ਨੂੰ ਉਹ ਲਿਆਉਣ ਦੀ, ਵੋਟਾਂ ਤੇ ਕੀ ਅਸਰ ਪਊ, ਚੰਗਾ ਪਊ ਮਾੜਾ ਪਊ, ਇਹ ਤਾਂ ਆਪਾਂ ਹੁਣ ਕੁਐਸਚਨ ਲਿਆਂਦਾ ਨਾ ਜੀ। ਇਸੇ ਕਰਕੇ ਮੈਂ ਇੱਕ ਬਾਹਰਮੁਖੀ ਹਕੀਕਤ ਆ ਜੋ ਉਹ ਉਹਨੂੰ ਮੈਂ ਇੱਕ ਨੁਕਤਾ ਤੁਹਾਡੇ ਸਾਹਮਣੇ ਉਭਾਰ ਰਿਹਾ ਕਿ ਡੇਰਿਆਂ ਤੋਂ ਪ੍ਰਭਾਵ ਡੇਰਿਆਂ ਦਾ ਘੱਟ ਰਿਹਾ, ਜਿਹੜੇ ਡੇਰੇ ਸਿਆਸੀ ਅੱਡੇ ਬਣੇ ਨੇ ਤੁਸੀਂ ਪਿਛਲੀ ਵਾਰ ਦੇਖ ਲਓ, ਸਰਸੇ ਵਾਲਿਆਂ ਨੇ ਉਸ ਤਰ੍ਹਾਂ ਐਲਾਨ ਨਹੀਂ ਕੀਤਾ, ਉਸ ਤਰ੍ਹਾਂ ਨਹੀਂ ਕੀਤਾ ਜਿਵੇਂ ਪਹਿਲਾਂ ਵਿੰਗ ਬਣਾਇਆ ਹੋਇਆ ਸੀ, ਮੀਟਿੰਗਾਂ ਕਰਦੇ ਸੀ, ਫੈਸਲੇ ਲੈਂਦੇ ਸੀ। ਇਦੋਂ ਪਹਿਲੀ ਚੋਣ ਦੇ ਵਿੱਚ ਸਾਰਾ ਅਕਾਲੀ ਦਲ ਹੁਕਮਨਾਮੇ ਦੀ ਉਲੰਘਣਾ ਕਰਕੇ ਡੇਰੇ ਵਾਲਿਆਂ ਦਾ ਤਲਵੰਡੀ ਸਾਬਤ ਪ੍ਰੋਗਰਾਮ ਕਰਕੇ ਉੱਥੇ ਜਾ ਬੈਠਿਆ, ਫਿਰ ਸਾਰੇ ਮੁੜ ਕੇ ਆਪਣੇ ਸਵੈ ਇੱਛਾ ਨਾਲ ਸਜ਼ਾ ਵੀ ਭੁਗਤ ਕੇ ਆਏ ਨੇ। ਇਹਨਾਂ ਦੀ ਅਕਾਲ ਤਖ਼ਤ ਪ੍ਰਤੀ ਕਿੰਨੀ ਕੁ ਕਮਿਟਮੈਂਟ ਆ, ਉਹ ਸਾਰਾ ਕੁਛ ਹੋਣ ਤੋਂ ਬਾਅਦ ਦੇਖ ਲਓ ਲੋਕ ਦੋ ਧੜਿਆਂ 'ਚ ਵੰਡਤੇ, ਠੀਕ ਠੀਕ, ਗਲੀ ਗਲੀ ਘਰ ਘਰ 'ਚ ਲੜਾਈ ਪਹੁੰਚ ਗਈ, ਤੇ ਇਹ ਉਦੋਂ ਵੀ ਤੇਜ਼ ਹੋ ਗਏ ਉਹਨਾਂ ਦਾ ਸਾਥ ਲੈਣ ਲਈ। ਚਲੋ ਚਲੋ ਮੈਂ ਵਾਪਸ ਆਊਂਗਾ। ਸਦਸ ਰੋਪੜ, ਮਾਲੀ ਸਾਹਿਬ ਕਹਿ ਰਹੇ ਡੇਰਿਆਂ ਦਾ ਪ੍ਰਭਾਵ ਹੌਲੀ ਹੌਲੀ ਪੰਜਾਬ ਦੀ ਸਿਆਸਤ ਵਿੱਚੋਂ ਮਨਫੀ ਹੁੰਦਾ ਜਾ ਰਿਹਾ। ਰੋਪੜ ਸਾਹਿਬ ਪ੍ਰੋਡਕਸ਼ਨ ਵਾਰੰਟ 'ਤੇ ਲਿਆਓ ਨਾ, ਕਰੋ ਪੁੱਛ ਗਿੱਛ ਕਿਸਾਨਾਂ ਦੇ ਡੇਰੇ ਦੀ ਗੱਲ ਕਰੋ ਸਰ, ਹੁਣ ਕਿਸਾਨਾਂ ਦੇ ਮੁੱਦਿਆਂ ਦੀ ਗੱਲ ਕਰੋ ਹੁਣ। ਰੋਪੜ ਸਾਹਿਬ ਦੇਖੋ, ਗੱਲ ਇੱਕ ਹੈ, ਕਿਸਾਨਾਂ ਦੇ ਮੁੱਦਿਆਂ ਦੀ ਗੱਲ ਸਭ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਹੈ, ਸੁਨੀਲ ਜਾਖੜ ਨੇ ਕੀਤੀ ਹੈ, ਔਰ ਉਸ ਸਭ ਤੋਂ ਪਹਿਲਾਂ ਪੰਜਾਬ ਨੇ ਉਹਦੇ 'ਤੇ ਐਕਟ ਕੀਤਾ। ਦੂਜੀ ਗੱਲ ਜਿਹੜੀ ਇਹ ਗੱਲ ਆਪਾਂ ਤੁਸੀਂ ਗੱਲ ਕਰਦੇ ਹੋ ਪ੍ਰੋਡਕਸ਼ਨ ਪਲਾਂਟ 'ਤੇ ਲੈ ਕੇ ਆਉਣ ਦੀ, ਪਹਿਲਾਂ ਕੁੰਵਰ ਵਿਜੇ ਪ੍ਰਤਾਪ ਨੇ ਮੁਨਾਸਬ ਸਮਝਿਆ ਸੀ, ਉਹਨੇ ਪ੍ਰੋਡਕਸ਼ਨ ਪਲਾਂਟ ਲਿੱਤਾ ਸੀ, ਠੀਕ ਹੈ। ਉਸ ਟਾਈਮ ਹਰਿਆਣਾ ਸਰਕਾਰ ਨੇ ਨਹੀਂ ਕੋਪਰੇਟ ਕੀਤਾ। ਜਿਹੜੀਆਂ ਦੋ ਸਿੱਟਾਂ ਬਣੀਆਂ ਨੇ ਉਹ ਜਦੋਂ ਵੀ ਦੇਖੋ ਉਹ ਹਾਈਕੋਰਟ ਦੇ ਹੁਕਮਾਂ ਨਾਲ ਬਣੀਆਂ ਨੇ, ਜਦੋਂ ਜਿਹਨੂੰ ਉਹ ਚਾਹੁਣਗੀਆਂ ਉਹ ਪ੍ਰੋਡਕਸ਼ਨ ਪਲਾਂਟ 'ਤੇ ਵੀ ਲੈ ਕੇ ਆਉਣਗੀਆਂ, ਔਰ ਉਹ ਪ੍ਰੋਡਕਸ਼ਨ ਪਲਾਂਟ ਦੇ ਲੈ ਕੇ ਪੁੱਛਗਿੱਛ ਵੀ ਕਰਨਗੀਆਂ। ਇਸ ਕਰਕੇ ਇਸ ਗੱਲ ਦਾ ਕੋਈ ਰੱਟਾ ਨਹੀਂ ਵੀ ਇਹ ਕਿਸੇ ਨੂੰ ਪ੍ਰੋਡਕਸ਼ਨ ਪਲਾਂਟ 'ਤੇ ਲਿਆਉਣਾ ਜਾਂ ਨਹੀਂ ਲਿਆਉਣਾ। ਉਸ ਸਿੱਟ ਦੀ ਜਿਹੜਾ ਜੋ ਸਿੱਟ ਦੋਨੋਂ ਬਣੀਆਂ ਹੋਈਆਂ ਨੇ ਉਹਨਾਂ ਨੇ ਆਪਣੀ ਕਾਰਵਾਈ ਕਰਨੀ ਹੈ, ਔਰ ਅਸੀਂ ਖੁੱਲ੍ਹੀ ਛੁੱਟੀ ਦਿੱਤੀ ਵੀ ਹੈ ਵੀ ਜੋ ਸਰਕਾਰ ਨੇ ਕਿਹਾ ਵੀ ਜੋ ਤੁਹਾਨੂੰ ਮੁਨਾਸਬ ਸਮਝਦਾ ਕਰੋ, ਜੋ ਤੁਹਾਨੂੰ ਮੁਨਾਸਬ ਸਮਝਦਾ, ਉਹਨੂੰ ਕੋਈ ਡਾਇਰੈਕਸ਼ਨ ਨਹੀਂ ਉਹਨਾਂ ਨੂੰ ਵੀ ਇੱਧਰ ਨੂੰ ਜਾਣਾ ਜਾਂ ਨਹੀਂ ਉੱਧਰ ਨੂੰ ਜਾਣਾ। ਰੋਪੜ ਸਾਹਿਬ ਜੋ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਐਕਟ ਕਰਨਾ ਪਊਗਾ। ਰੋਪੜ ਸਾਹਿਬ ਪੋਲਿਟਿਕਸ ਬੜੇ ਤਰੀਕੇ ਨਾਲ ਚੱਲਦੀ ਹੁੰਦੀ ਹੈ, ਪੋਲਿਟਿਕਸ ਉਹ ਨਹੀਂ ਹੁੰਦੀ ਜੋ ਦਿਖਦੀ ਹੁੰਦੀ ਹੈ। ਰੋਪੜ ਸਾਹਿਬ ਤੁਸੀਂ ਵੋਟਾਂ ਦੇ ਨੇੜੇ ਜਾ ਕੇ ਇਹ ਕਲਾਈਮੈਕਸ ਤਾਂ ਨਹੀਂ ਪੈਦਾ ਕਰਨਾ ਚਾਹੁੰਦੇ ਪੰਜਾਬ ਦੀ ਪੋਲਿਟਿਕਸ ਵਿੱਚ? ਨਹੀਂ ਨਹੀਂ ਏਦਾਂ ਕੋਈ ਗੱਲ ਨਹੀਂ ਜੀ। ਦੇਖੋ ਗੱਲ ਇੱਕ ਹੈ, ਇਹ ਨਾ ਹੀ ਕਲਾਈਮੈਕਸ ਪੈਦਾ ਕਰਨ ਵਾਲੀ ਗੱਲ, ਜੇ ਅਸੀਂ ਕਲਾਈਮੈਕਸ ਪੈਦਾ ਕਰਨਾ ਹੁੰਦਾ ਅਸੀਂ ਕੁੰਵਰ ਵਿਜੇ ਪ੍ਰਤਾਪ ਨੂੰ ਲਾਉਂਦੇ ਜਿਹੜਾ ਫਸ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ। ਇਹ ਗੱਲਾਂ ਨਹੀਂ ਹੈਗੀਆਂ,
ਇਹ ਗੱਲਾਂ ਤੁਹਾਡੇ ਸਾਹਮਣੇ ਆ ਚੁੱਕਿਆ ਸਾਰਾ ਕੁਝ। ਕੋਈ ਏਦਾਂ ਦਾ ਜੇ ਸਾਨੂੰ ਇਹ ਹੁੰਦਾ ਵੀ ਕੁੰਵਰ ਵਿਜੇ ਪ੍ਰਤਾਪ ਆਪ ਦੇ ਨੇੜੇ ਆ, ਪਹਿਲਾਂ ਵੀ ਲੋਕ ਕਹਿੰਦੇ ਸੀ ਵੀ ਉਹ ਆਪ ਦੇ ਨੇੜੇ ਆ, ਉਹਨੂੰ ਕਿਉਂ ਲਾਉਂਦੇ? ਉਹ ਇੱਕ ਐਫੀਸ਼ੀਐਂਟ ਅਫਸਰ ਕਰਕੇ ਲਾਇਆ ਗਿਆ ਸੀ, ਠੀਕ ਹੈ ਵੀ ਉਹ ਉਹਨੇ ਸੈਟਬੈਕ ਸਾਨੂੰ ਬਹੁਤ ਵੱਡੀ ਬਚਾਈ, ਹਾਈ ਕੋਰਟ ਦੇ ਵਿੱਚ ਵੀ ਜਾ ਕੇ ਭੁਗਤਣਾ ਪਿਆ, ਹੁਣ ਅਲਟੀਮੇਟਲੀ ਜਿਹੜੀ ਸਿੱਟ ਹੈ ਐਫੀਸ਼ੀਐਂਟਲੀ ਕੰਮ ਕਰ ਰਹੀ ਆ, ਔਰ ਮੇਰੇ ਖਿਆਲ ਦੇ ਵਿੱਚ ਜਿੰਨੇ ਫਾਸਟ ਉਹ ਕਰ ਰਹੇ ਨੇ ਔਰ ਉਹ ਜਲਦੀ ਜਿਹੜਾ ਸਿੱਟ ਹੈਗਾ ਉਹਦੇ 'ਤੇ ਉਹ ਸਿੱਟ ਨੇ ਪਹੁੰਚ ਜਾਣਾ। ਕਿਤੇ ਕੱਲ੍ਹ ਨੂੰ ਇਹ ਨਾ ਕਹਿ ਦਿਓ ਪਰਮਾਰ ਸਾਹਿਬ ਵਾਲੀ ਸਿੱਟ ਦਾ ਵੀ ਸਾਨੂੰ ਪਤਾ ਨਹੀਂ ਲੱਗਿਆ ਵੀ ਉਹਨਾਂ ਨੇ ਕੀ ਕਰਤਾ, ਜਿਵੇਂ ਕੁੰਵਰ ਵਿਜੇ ਪ੍ਰਤਾਪ ਬਾਰੇ ਹੁਣ ਕਹਿ ਰਹੇ ਹੋ ਤੁਸੀਂ। ਦੇਖੋ ਅਸੀਂ ਇਹ ਨਹੀਂ ਕਿਹਾ ਵੀ ਕੀ ਨਹੀਂ ਲੱਗਿਆ, ਕੀ ਪਤਾ ਕੀ ਕਰਤਾ। ਦੇਖੋ ਕੇਪੀ ਜੀ, ਗੱਲਾਂ ਨੂੰ ਤੋੜ ਮਰੋੜ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਠੀਕ ਹੈ? ਤੁਸੀਂ ਆਪਣਾ ਟੀਵੀ ਚੈਨਲ ਚਲਾਉਣਾ ਚਲਾਓ, ਪਰ ਗੱਲਾਂ ਨੂੰ ਤੋੜ ਮਰੋੜ ਕੇ ਨਾ ਚਲਾਓ। ਸਰ ਤੋੜ ਮਰੋੜ ਕੇ ਕੌਣ ਪੇਸ਼ ਕਰ ਰਿਹਾ ਰੋਪੜ ਸਾਹਿਬ? ਰੋਪੜ ਦਾ ਤੋੜ ਮਰੋੜ ਕੇ ਕੌਣ ਪੇਸ਼ ਕਰ ਰਿਹਾ ਸਰ? ਮੈਂ ਤਾਂ ਤੁਹਾਨੂੰ ਤੁਹਾਡੇ ਮੂੰਹ ਤੇ ਕਹਿ ਰਿਹਾ, ਮੈਂ ਕੋਈ ਪਿੱਠ ਪਿੱਛੇ ਕਹਿ ਰਿਹਾ ਵੀ ਤੁਸੀਂ ਤੋੜ ਮਰੋੜ ਰਹੇ ਹੋ ਸਰ? ਤੁਹਾਨੂੰ ਤੁਸੀਂ ਤੁਸੀਂ ਹੁਣ ਕਹਿ ਰਹੇ ਹੋ, ਰੋਪੜ ਸਾਹਿਬ, ਰੋਪੜ ਸਾਹਿਬ ਇੱਕ ਮਿੰਟ, ਤੁਸੀਂ ਆਪ ਹੀ ਕਿਹਾ ਕਿ ਕੁੰਵਰ ਵਿਜੇ ਪ੍ਰਤਾਪ ਬਾਰੇ ਗੱਲਾਂ ਚੱਲਦੀਆਂ ਸੀਗੀਆਂ ਸਰ, ਉਹ ਗੱਲਾਂ ਦਾ ਫਿਰ ਤੁਹਾਨੂੰ ਪਤਾ ਹੀ ਨਹੀਂ ਲੱਗਿਆ? ਤੁਸੀਂ ਕਹਾ ਐਫੀਸ਼ੀਐਂਟ ਅਫਸਰ ਕਰਕੇ ਲਾਇਆ ਸੀਗਾ ਉਹ। ਇੱਕ ਮਿੰਟ ਸਰ, ਰੋਪੜ ਸਾਹਿਬ, ਇੱਕ ਮਿੰਟ ਸਰ, ਸੁਣ ਤਾਂ ਲਓ ਨਾ ਰੋਪੜ ਸਾਹਿਬ, ਸੁਣ ਲਓ ਨਾ, ਦੇ ਦਿਓ ਜਵਾਬ ਸਰ, ਬੋਲਿਓ, ਜੋ ਟੀਵੀ ਚੈਨਲ ਬਾਰੇ ਬੋਲਣਾ ਸਰ ਬੋਲਿਓ, ਮੇਰੇ ਬਾਰੇ ਬੋਲਿਓ, ਕੋਈ ਦਿੱਕਤ ਨਹੀਂ। ਰੋਪੜ ਸਾਹਿਬ, ਰੋਪੜ ਦਾ ਸਵਾਲ ਇਹ ਹੈ, ਕੁੰਵਰ ਵਿਜੇ ਪ੍ਰਤਾਪ ਉਸ ਜਜਮੈਂਟ ਵਿੱਚ ਰਿਸਪੋਂਡੈਂਟ ਨੰਬਰ 3 ਹੈ ਸਰ, ਕਿਉਂ ਨਹੀਂ ਐਕਸ਼ਨ ਲੈ ਰਹੇ ਤੁਸੀਂ? ਤੁਸੀਂ ਤਾਂ ਵੀਆਰਐਸ ਦੀ ਮਨਜ਼ੂਰ ਕਰ ਲਈ ਕੁੰਵਰ ਵਿਜੇ ਪ੍ਰਤਾਪ ਦੀ। ਮੈਂ ਕਹਿਣਾ, ਦੇਖੋ ਵੀ ਜਿਹੜੀ ਤੁਸੀਂ ਇਹ ਗੱਲ ਕਹਿ ਰਹੇ ਹੋ ਨਾ ਵੀ ਕੁੰਵਰ ਵਿਜੇ ਪ੍ਰਤਾਪ ਬਾਰੇ, ਜਦੋਂ ਕੋਈ ਆਈਪੀਐਸ ਸਰਵਿਸ ਜੁਆਇਨ ਕਰਦਾ ਉਹ ਇੱਕ ਸਹੁੰ ਦੇ ਅਧੀਨ ਆਉਂਦਾ, ਅਸੀਂ ਉਸ ਬੰਦੇ ਦੀ ਸੋਚਦੇ ਹਾਂ ਵੀ ਉਹਦੀ ਐਫੀਸ਼ੀਐਂਸੀ ਔਰ ਐਜ ਪੁਲਿਸ ਰਿਕਾਰਡ ਉਹਦਾ ਉਸ ਟਾਈਮ ਟਰੈਕ ਰਿਕਾਰਡ, ਪਹਿਲਾਂ ਸਾਨੂੰ ਜੋ ਉਸ ਟਾਈਮ ਦੇ ਉਸ ਨੂੰ ਸਿਸਟਮ ਨੂੰ ਠੀਕ ਲੱਗਿਆ ਉਹਨਾਂ ਨੇ ਉਹਨੂੰ ਲਾਇਆ ਔਰ ਉਹਦੇ ਨਾਲ 3 ਅਫਸਰ ਹੋਰ ਵੀ ਲਾਏ ਸੀ, ਠੀਕ ਹੈ ਵੀ ਉਹ ਉਹਦੇ ਵਿੱਚ ਸਾਨੂੰ ਕਾਨੂੰਨ ਤੌਰ ਤੇ ਸੈਟਬੈਕ ਲੱਗੀ ਤਾਂ ਹੁਣ ਜਿਹੜੀ ਸਿੱਟ ਹੈ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਉਹ ਆਪਣੇ ਫਾਸਟ ਬੜੇ ਤਰੀਕੇ ਦੇ ਨਾਲ ਜਿਹੜੀ ਐਕਟ ਕਰ ਰਹੀ ਹੈ ਔਰ ਸਿੱਟੇ ਦੇ ਵੀ ਪਹੁੰਚੂਗੀ, ਪਰ ਅਸੀਂ ਇਹਨੂੰ ਇਸ ਗੱਲ ਲੱਗ ਕਹੀਏ ਵੀ ਸਾਨੂੰ ਕਿਉਂ ਨਹੀਂ ਪਤਾ ਲੱਗਿਆ ਜਾਂ ਨਹੀਂ ਲੱਗਿਆ, ਕੋਈ ਗੱਲਾਂ ਨਹੀਂ, ਇਹ ਅਲਟੀਮੇਟਲੀ ਜਿਹੜੀ ਤੁਸੀਂ ਕਹਿੰਦੇ ਵੀ ਉਹਦੀ ਕਿਉਂ ਮਨਜ਼ੂਰ ਕਰ ਲਈ ਉਹ, ਦੇਖੋ ਗੱਲ ਇਹ ਹੈ ਵੀ ਇੱਕ ਬੰਦਾ ਕਹਿੰਦਾ ਮੈਂ ਰਿਟਾਇਰਮੈਂਟ ਲੈਣੀ ਹੈ, ਉਹਨੂੰ ਬੰਦੇ ਨੂੰ ਉਹ ਕਹੂ ਕੱਲ ਨੂੰ ਕਹੂਗਾ ਜੀ ਮੈਨੂੰ ਪੋਲਿਟਿਕਸ ਜਾਣ ਦਾ ਤੁਸੀਂ ਮੌਕਾ ਨਹੀਂ ਦਿੱਤਾ, ਉਹਨੂੰ ਉਹ ਵੀ ਮੌਕਾ ਮਿਲਣਾ ਚਾਹੀਦਾ, ਉਹਨਾਂ ਨੂੰ ਆਪਣਾ ਚਿੱਤ ਰਾਜੀ ਕਰ ਲੈਣਾ ਚਾਹੀਦਾ। ਚਲੋ, ਪੋਲਿਟਿਕਸ ਮੋਹਰੇ ਆ ਸਰ ਪੰਜਾਬ ਪਿੱਛੇ। ਸਤਿੰਦਰ ਸਿੰਘ ਗਿੱਲ, ਲਾਸਟ ਕਮੈਂਟ, ਸਤਿੰਦਰ ਸਿੰਘ ਗਿੱਲ, ਰਾਮ ਰਹੀਮ ਦੇ ਬਾਰੇ ਅਕਾਲੀ ਦਲ ਕੀ ਕਾਰਵਾਈ ਚਾਹੁੰਦਾ, ਜੋ ਜਦਰ ਸਾਹਿਬ ਨੇ ਕਿਹਾ ਉਹੀ ਚਾਹੁੰਦਾ ਜਾਂ ਕੁਝ ਹੋਰ ਚਾਹੁੰਦਾ? ਦੇਖੋ, ਬੜੀ ਹੈਰਾਨੀ ਦੀ ਗੱਲ ਹੈ, ਸੁਖਦੇਵ ਜੀ ਕਹਿੰਦੇ ਜੀ ਸਰਕਾਰ ਨੂੰ ਕੁਝ ਨਹੀਂ ਸੀ ਪਤਾ। ਸੁਖਦੇਵ ਜੀ ਜਦੋਂ ਸਿੱਟ ਦੇ ਮੈਂਬਰ ਜਿਹੜੇ ਗਿੱਲ ਸਾਹਿਬ ਤੋੜ ਮਰੋੜ ਕੇ ਪੇਸ਼ ਕਰਦੇ ਪਏ ਤੁਸੀਂ, ਸਤਿੰਦਰ ਸਿੰਘ ਗਿੱਲ, ਤੋੜ ਮਰੋੜ ਕੇ ਪੇਸ਼ ਕਰਦੇ ਪਏ ਤੁਸੀਂ, ਉੱਤੇ ਆ ਗਏ ਉਹਨਾਂ ਨੇ ਸਾਈਨ ਨਹੀਂ ਕੀਤੇ, ਇਹਨਾਂ ਨੂੰ ਉਦੋਂ ਪਤਾ ਨਹੀਂ ਲੱਗਾ। ਕੁੰਵਰ ਵਿਜੇ ਪਰ ਏਜੀ ਨੂੰ ਗਵਰਨਮੈਂਟ ਦੇ ਸਖਤ ਆਰਡਰ ਸੀ ਵੀ ਇਸ ਕੇਸ 'ਚ ਤੂੰ ਆਪ ਪੇਸ਼ ਹੋਣਾ, ਏਜੀ ਕਦੀ ਪੇਸ਼ ਨਹੀਂ ਹੋਇਆ। ਜਿਹੜੀ ਤੁਸੀਂ ਰਾਮ ਰਹੀਮ ਦੀ ਗੱਲ ਕੀਤੀ ਹੈ, ਮੈਂ ਹੁਣ ਕੁਐਸਚਨ ਇੱਕ ਵਾਰ ਰਿਪੀਟ ਕਰਿਓ, ਕੇਪੀ ਜੀ ਸਕਿਪ ਕਰ ਗਿਆ ਮਾਈਂਡ, ਕੀ ਸਵਾਲ ਕੀਤਾ ਸੀ ਤੁਸੀਂ? ਮੈਂ ਤਾਂ ਇਹੀ ਪੁੱਛਦਾ, ਰਾਮ ਰਹੀਮ ਤੇ ਕਿਹੜੀ ਕਾਰਵਾਈ ਚਾਹੁੰਦੇ ਹੋ? ਉਹ ਰਾਮ ਰਹੀਮ ਜਿਹਦੇ ਜਿਹਦੇ ਉਹ ਇਹ ਹੈ, ਦੇਖੋ ਇੱਕ ਗੱਲ, ਜਿਹੜੀ ਖਟੜਾ ਸਾਹਿਬ ਦੀ ਵੀ ਸੀ ਸਿੱਟ, ਉਦੋਂ ਮਹਿੰਦਰਪਾਲ ਬਿੱਟੂ ਨੂੰ ਅੰਦਰ ਕੀਤਾ ਸੀ, ਉਹਦਾ ਕਤਲ ਵੀ ਹੋ ਗਿਆ ਸੀ। ਹੁਣ ਵੀ ਜਿਹੜੇ 6 ਜਣੇ ਆ ਉਹ ਰਾਮ ਰਹੀਮ ਦੇ ਚੇਲਿਆਂ ਨੂੰ ਅਰੈਸਟ ਕੀਤਾ। ਤੁਸੀਂ ਚੇਲਿਆਂ ਨੂੰ ਜਿਹੜੀ ਇੰਸਟਰਕਸ਼ਨਸ ਆਈਆਂ ਉਹ ਕਿੱਥੋਂ ਆਈਆਂ? ਜਿੰਨੀ ਦੇਰ ਤੱਕ ਤੁਸੀਂ ਉਹਦੇ ਮੁਖੀ ਨੂੰ ਇੰਟੈਰੋਗੇਟ ਨਹੀਂ ਕਰਦੇ ਉਦੋਂ ਤੱਕ ਕੇਸ ਦੀ ਸੱਚਾਈ ਤੱਕ ਨਹੀਂ ਜਾਇਆ ਜਾ ਸਕਦਾ। ਸੋ ਇਹ ਸਰਕਾਰ ਦੀ ਜ਼ਿੰਮੇਵਾਰੀ ਆ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਦੇ ਤੋਂ ਸਵਾਲ ਜਵਾਬ ਕਰਨ। ਸੁਦੇਸ਼ ਸਿੰਘ ਰੋਪੜ, ਤੁਹਾਡੇ ਲਈ ਬੇਅਦਬੀ ਵਾਲਾ ਮੁੱਦਾ ਵੱਡਾ ਹੈ ਜਾਂ ਕੋਟਪੁਰਾ ਗੋਲੀ ਕਾਂਡ ਵੱਡਾ? ਸੁਦੇਸ਼ ਸਿੰਘ ਰੋਪੜ, ਦੇਖੋ ਸਾਰੇ ਮੁੱਦੇ ਵੱਡੇ ਨੇ, ਕੋਈ ਮੁੱਦਾ ਵੀ ਛੋਟਾ ਨਹੀਂ ਹੁੰਦਾ। ਦੇਖੋ ਉਹ ਦੋਨੋਂ ਮੁੱਦਿਆਂ ਨੇ, ਦੇਖੋ ਪੰਜਾਬ ਦੇ ਵਿੱਚ ਬਹੁਤ ਵੱਡੀ ਜਿਹੜਾ ਸੀਗਾ ਇੱਕ ਵਾਰੀ ਇੰਨਾ ਜ਼ਿਆਦਾ ਤੂਫਾਨ ਖੜਾ ਕੀਤਾ ਸੀ ਉਹ ਦੋ ਮੁੱਦਿਆਂ ਨੇ, ਔਰ ਉਹ ਸਿੱਖ ਧਰਮ ਵਾਸਤੇ, ਪੰਜਾਬੀਆਂ ਵਾਸਤੇ, ਪੰਜਾਬੀਅਤ ਵਾਸਤੇ, ਉਹ ਦੋਨੋਂ ਮੁੱਦੇ ਬੜੇ ਅਹਿਮ ਨੇ, ਉਹਨਾਂ 'ਚੋਂ ਕਿਸੇ ਨੂੰ ਵੀ ਘਟਾ ਕੇ ਨਹੀਂ ਦੇਖਿਆ ਜਾ ਸਕਦਾ। ਮਾਲੀ ਸਾਹਿਬ, ਕੁੰਵਰ ਵਿਜੇ ਪ੍ਰਤਾਪ ਦੇ ਨਾਲ ਧੋਖਾ ਹੋ ਗਿਆ, ਉਸ ਜਾਂਚ ਪ੍ਰਣਾਲੀ ਦੇ ਵਿੱਚ ਧੋਖਾ ਹੋ ਗਿਆ, ਜਾਂ ਕੁੰਵਰ ਵਿਜੇ ਪ੍ਰਤਾਪ ਇਹਨਾਂ ਨਾਲ ਧੋਖਾ ਕਰ ਗਿਆ? ਗੱਲ ਅਸਲ 'ਚ ਇਹ ਆ ਕੇਪੀ ਜੀ, ਜਿਹੜਾ ਮੌਜੂਦਾ ਪ੍ਰਬੰਧ ਆ ਨਾ, ਇਹ ਲਗਭਗ ਕੋਲੈਪਸ ਹੋਇਆ ਖੜਾ। ਜਿਹੜੇ ਆਈਏਐਸ ਨੇ, ਆਈਪੀਐਸ ਨੇ, ਇਹਨਾਂ ਦੀ ਇੱਕ ਜ਼ਿੰਮੇਵਾਰੀ ਸੀ ਵੀ ਇਹ ਕਾਨੂੰਨ ਦਾ ਰਾਜ ਬਹਾਲ ਕਰਨ ਲਈ ਫਾਈਲਾਂ ਤੇ ਨੋਟਿੰਗ ਲਿਖਣ। ਹੁਣ ਸਿਆਸਤਦਾਨਾਂ ਦਾ, ਅਫਸਰਸ਼ਾਹਾਂ ਦਾ, ਮਾਇਆਧਾਰੀਆਂ ਦਾ ਤੇ ਡੇਰਾਵਾਦੀਆਂ ਦਾ ਨਪਾਕ ਗੱਠਜੋੜ ਬਣ ਗਿਆ। ਜੇ ਕੋਈ ਕਿਸੇ ਦੇ ਵਿਰੁੱਧ ਜਾਂਦਾ ਤਾਂ ਚੁੱਪ ਵੀ ਕੀਤਾ ਜਾਂਦਾ, ਉਹਦੇ ਖਿਲਾਫ਼ ਗਾਹ ਤੁਰਿਆ ਵੀ ਜਾਂਦਾ। ਸੋ ਸਾਰੀਆਂ ਜਿਹੜੀਆਂ ਧਿਰਾਂ ਨੇ,
ਜਿਵੇਂ ਸਿੱਖ ਸੰਸਥਾਵਾਂ ਉੱਤੇ ਸਿੱਖ ਸਿਆਸਤ ਦਾ ਜਕੜ ਪੰਜਾ ਮਜ਼ਬੂਤ ਹੋ ਗਿਆ, ਇਸੇ ਤਰ੍ਹਾਂ ਇੱਧਰ ਵੀ ਗੱਠਜੋੜ ਹੋ ਗਿਆ, ਸਰਕਾਰ ਆ ਜਿਹੜੀ ਇੱਧਰ ਵੀ ਉਹੀ ਸਮੱਸਿਆ। ਇਸ ਕਰਕੇ ਆਪਾਂ ਕਹੀ ਜਾਂਦੇ ਹਾਂ ਨਿਰਪੱਖ ਆ ਜੀ ਐਸ ਆਈ ਪੀ ਜੋ ਆਪਣੀ ਮਰਜ਼ੀ ਕਰੂਗੀ। ਹੁਣ ਪ੍ਰਗਟ ਸਿੰਘ ਇਹ ਕਹਿ ਰਿਹਾ, ਮੈਂ ਮੁੱਖ ਮੰਤਰੀ ਨੂੰ ਜਾ ਕੇ ਕਿਹਾ ਵੀ ਆਪਣੀ ਸਿੱਟ ਖਿੰਡਗੀ ਜੀ, ਉਹਦੇ ਵੱਲ ਧਿਆਨ ਦਿਓ, ਅਫਸਰ ਕੋਈ ਕੁਛ ਕਰ ਰਿਹਾ ਕੋਈ ਕੁਛ ਕਰ ਰਿਹਾ, ਦਸ ਕਿਤੇ ਇੱਕ ਨੇ ਕੀਤੇ ਚਾਰ ਨੇ ਕੀਤੇ, ਇਹ ਗੱਲ ਸਾਬਤ ਹੋ ਗਈ, ਇਹਦੇ ਨਾਲ ਕੋਈ ਫਰਕ ਨੀ ਪੈਂਦਾ ਤਕਨੀਕੀ ਤੌਰ ਤੇ। ਸੋ ਅਸਲ ਚ ਸਿਆਸਤਦਾਨਾਂ ਦਾ ਅਫਸਰ ਸ਼ਾਹ ਦਾ ਜਿਹੜਾ ਗੱਠਜੋੜ ਆ ਨਾ ਜੀ, ਜਦੋਂ ਧੜੇਬੰਦੀ ਬਣ ਜੇ, ਆਪ ਸਰ ਅਕਾਲੀ ਆਪ ਸਰ ਕਾਂਗਰਸ ਜੀ, ਜਦੋਂ ਸਰਕਾਰ ਬਦਲਣ ਵਾਲੇ ਪਤਾ ਵੀ ਕਿਹਨੇ ਉੱਤੇ ਜਾਣਾ ਕਿਹਨੇ ਹੇਠਾਂ ਜਾਣਾ। ਇਹ ਅਸਲ ਚ ਕਾਨੂੰਨ ਦਾ ਰਾਜ ਮੁੜ ਸਥਾਪਿਤ ਕਰਨ ਦੀ ਲੋੜ ਆ, ਕਾਨੂੰਨ ਦੇ ਵਿੱਚ ਸੋਧਾ ਕਰਨ ਦੀ ਵੀ ਲੋੜ ਆ, ਪੁਲਿਸ ਪ੍ਰਸ਼ਾਸਨ ਦੇ ਵਿੱਚ ਵੀ ਸੋਧਾ ਕਰਨ ਦੀ ਲੋੜ ਆ, ਜਿਹਦੇ ਕਰਕੇ ਹੁਣ ਹਲਕਾ ਇੰਚਾਰਜ ਜੀ ਥਾਣੇਦਾਰ ਕਿਹਦਾ ਲੱਗੂ, ਡੀ ਐਸ ਪੀ ਕਿਹਦਾ ਲੱਗੂ, ਐਸ ਐਸ ਪੀ ਕਿਹਦਾ ਲੱਗੂ, ਸਾਰਾ ਕੁਛ ਸਾਡੇ ਸਾਹਮਣੇ ਹੋ ਰਿਹਾ ਜੀ। ਕਹਿਣ ਹੁੰਦੇ ਹੈ ਕਹੀ ਇਹ ਕਾਨੂੰਨ ਦਾ ਰਾਜ ਆ ਜੀ, ਕਿਹੜੇ ਕਾਨੂੰਨ ਦਾ ਰਾਜ ਆ ਜੀ ਇੱਥੇ। ਚਲੋ ਬਹੁਤ ਧੰਨਵਾਦ ਮਿਸਟਰ ਮਾਲੀ ਤੁਹਾਡਾ, ਸੁਦੇਸ਼ ਰੋਪੜ ਤੁਹਾਡਾ ਬਹੁਤ ਧੰਨਵਾਦ, ਸਤਿੰਦਰ ਸਿੰਘ ਗਿੱਲ ਤੁਹਾਡਾ ਬਹੁਤ ਧੰਨਵਾਦ। ਜਿਹੜੇ ਸਵਾਲਾਂ ਦੇ ਜਵਾਬ ਹੈ ਉਹ ਨਹੀਂ ਮਿਲਦੇ ਪਏ, ਉਹ ਸਵਾਲਾਂ ਦੇ ਜਵਾਬ ਹੈ 2022 ਤੱਕ ਹੌਲੀ ਹੌਲੀ ਮਿਲਣੇ ਸ਼ੁਰੂ ਹੋ ਜਾਣਗੇ, ਪਤਾ ਲੱਗ ਜੂਗਾ ਕਿ ਕਿਹੜੇ ਸਿਸਟਮ ਦੇ ਵਿੱਚ ਖਾਮੀਆਂ ਅਤੇ ਕਿੱਥੋਂ ਕਿਹੜੇ ਬਿਆਨ ਆ ਰਹੇ ਆ ਅਤੇ ਉਹਨਾਂ ਬਿਆਨਾਂ ਦਾ ਮਤਲਬ ਹੈ ਕੀ ਹੈ। ਮੇਰਾ ਮੂਲ ਸਵਾਲ ਸੀਗਾ, ਇਸ ਮੰਚ ਦਾ ਮੂਲ ਸਵਾਲ ਸੀਗਾ, ਇਹ ਵੋਟਾਂ ਲਈ ਡਿਵੀਜ਼ਨ ਪੋਲੀਟਿਕਸ ਤਾਂ ਨਹੀਂ ਹੈ, ਇਹ ਤੁਹਾਨੂੰ ਅੱਜ ਨਹੀਂ ਸਮਝ ਆ ਰਿਹਾ, ਮੈਂ ਉਮੀਦ ਕਰਦਾ ਕਿ ਤੁਹਾਨੂੰ ਜਲਦੀ ਸਮਝ ਆ ਜਾਵੇਗਾ, ਇਹ ਡਿਵੀਜ਼ਨ ਪੋਲੀਟਿਕਸ ਤੋਂ ਬਚ ਕੇ ਰਹੀਓ। ਬਹੁਤ ਧੰਨਵਾਦ।